FIR दर्ज नहीं होंगी उन्नी देर तक असी संस्कार नहीं करांगे। हालांकि भावें कि पंजाब सरकार ने कह दिता कि 1 करोड़ रुपया राशि देवांगे, ना सरकारी नौकरी भैन दी जाएगी, पर इत्थे हुण शहीद शुभकरण का बुत लगेगा। यह तैयारियां चल रही ने, संस्कार भी इत्थे होगा, इत्थे बुत भी लगेगा, इत्थे पार्क बनने की भी कहा जा रहा है। किसान जथेबंदियां साडे नाल ने तां उहनां नाल गल्लबात करदे आ। बापू जी, ये किन्नी जगह जिथे बुत लगन जा रहा उस नौजवान का? ये सांझी जगह जी, पंचायती जगह, तो इतने 1.5 किला लगभग है जी, ये तो वो जो थान दिता गया जी, ऐ करके फिर इतने शहीद जगह बनाई जी। पंचायत वालों मता पा लिया गया जगह दी की? हाँ, सारिया कमेटियां सारी पंचायत ने जी मता पा लिया जी, इकट्ठा करके भी इतने बना दो जी। किवें देखते हो इस घटना, किवें देखते हो जिहड़ा नौजवान का कतल कह दे, कतल होया? ये कतल होया जी, गोली मारी मगरों। हाँ जी, गोली बजी जी। नौजवान का रवैया किवें सी पिंड दे विच? हरेक सांझे काम च जांदा हुंदा जी, किसे भी प्रोग्राम हुंदा, किसे दा कोई कोई उहनूं विरोधी नहीं सी, कोई होर नहीं सीगा, सारे पिंड च वधिया काम करदा सी। हाँ जी, पर जो कोई भी साझा काम हुंदा सीगा नौजवान अगे हुंदा सीगा, जिवें मान लो अपने चार साहिबजादियां लंगर लगदा हुंदा उहदे च वी उहने अगे जाणा, उत्थे वी उहने 7-8 दिन पूरी सेवा निभाई है, ते फिर अपने इत्थे अपने कोई भी मान लो पिंड दा काम हुंदा उत्थे उहने आउणा ही आउणा हुंदा सीगा। पिंड पिथों है, पर असीं कल ही मंग करी सी, पर नगर ने बहुत वड्डा योगदान है नगर का, जिहड़े सारे क्लबां ने सारे नगर ने मता पा के अज, क्यों असीं कल यह सोचा सीगा भी ये बाई का संस्कार है जिहड़ा दूजे संस्कार नाल नहीं होना चाहिए, इहदी जगह अड वक्री बननी चाहिए हैगी। नगर ने बहुत वधिया पराले नाल ये जगह जिहड़ी ये दित्ती हैगी, संस्कार इत्थे ही होऊगा जी। आउण वाले दिनां दे विच पूरा वधिया पार्क बना के शहीदी दर्जा जिहड़ा सी उहनूं इक मनाया जाऊगा। सरकार नूं भी इह मंग करदे आ भी शहीदी दर्जा जिहड़ा इहदा पूरा दित्ता जाए बाई जी का, क्यों वीर दा छोटी उम्र दे विच इक दो भैणां होण। भगवंत मान कहते मैं किसान खड़ा भी इन्होंने भैणा का ही मैं सिर दर्दी है, अज फिर जो भैणा का दर्दी है नगर के खड़ा किसान FIR कटाउनी चाहिए सी हुण भगवंत मान साहब। हां जी, तुसीं इसे नगर दे हो जी? ਤੁਸੀਂ ਇਸੇ ਨਗਰ ਦੇ ਹੋ? ਹਾਂਜੀ ਹਾਂਜੀ ਇਸੇ ਦੀ ਜੀ। ਹਾਂਜੀ, ਜਾਣਦੇ ਹੋ ਇਸ ਪਰਿਵਾਰ ਨੂੰ? ਵਧੀਆ ਜਾਣਦੇ, ਜਿਹੜਾ ਵਾ ਕੋਲਿਆ ਕੋਟੇ ਜੀ, ਕੋਲਿਆ ਦਾ ਕੰਮ ਤਾਂ ਬਿੜੀ ਵਿੱਚ ਜੀ, ਬੰਦੇ ਬਹੁਤ ਵਧੀਆ ਬੰਦੇ ਜੀ। ਛੋਟੇ ਹੁੰਦੇ ਤੋਂ ਹੀ ਉਹਨਾਂ ਦੀ ਮਾਤਾ ਪੂਰੀ ਹੋ ਗਈ ਸੀ, ਕਿਵੇਂ ਫਿਰ ਪਤਾ ਹੋਏਗਾ ਤੁਹਾਨੂੰ ਕਿਵੇਂ ਦਾਦੀ ਨੇ ਕਿਹੜੀਆਂ ਮੁਸ਼ਕਤਾਂ ਨਾਲ ਪਾਲਿਆ? ਘਰ ਵੀ ਦੇਖਿਆ ਸੀ, ਘਰ ਦੀ ਹਾਲਤ ਵੀ ਕੋਈ ਬਹੁਤੀ ਚੰਗੀ ਨਹੀਂ? ਨਹੀਂ ਬਾਤੀ ਹੈ ਜੀ, ਤੁਸੀਂ ਦੇਖਿਆ ਜਗ੍ਹਾ ਜੀ, ਕੱਚੇ ਵਾਂਗੂ ਹੀ ਆ ਜੀ, ਕੋਈ ਕੋਠੀ ਕੋਈ ਟਾਈਪ ਤਾਂ ਹੈ ਨਹੀਂ ਕੋਈ ਜਗ੍ਹਾ ਜੀ। ਕਿਵੇਂ ਕਰਦਾ ਸੀ ਪਰਿਵਾਰ ਗੁਜ਼ਾਰਾ? ਖੇਤੀਬਾੜੀ ਸੀ ਮੁੱਖ? ਠੇਕੇ ਤੇ ਜੀ, 15-15 ਕਿੱਲੇ ਗੁਰੂ ਘਰ ਦਾ ਕੋਲੇ, ਚਾਚਾ ਭਤੀਜਾ ਦੋਨੇ ਇਕੱਠੇ, ਚਾਚਾ ਨਾਲ ਮਿਲ ਕੇ ਖੇਤੀ ਕਰਦੇ? ਖੇਤੀ ਇਕੱਠੇ ਕਰਦੇ ਜੀ, ਸਾਡੇ ਕੰਮ ਤਾਂ ਦੀ ਬੀੜੀ ਵਿੱਚ ਆ, ਮੇਰੇ ਮੁੰਡੇ ਦੇ ਨਾਲ ਵੀ ਪੜਿਆ ਜੀ ਉਹ, ਜੀ ਇਕੱਠੇ ਪੜੇ ਸੀ। ਹਿੰਮਤੀ ਸੀ, ਮਿਹਨਤੀ ਸੀ ਨੌਜਵਾਨ? ਮਿਹਨਤੀ ਸੀ, ਮਿਹਨਤੀ ਸੀ। ਹਾਂ ਜੀ, ਬਹੁਤ। ਪਿੰਡ ਵਿੱਚ ਵੀ ਦੱਸਿਆ ਜਾ ਰਿਹਾ ਕਿ ਹਰ ਕੰਮ ਦੇ ਵਿੱਚ ਅੱਗੇ ਹੋ ਕੇ ਕੰਮ ਕਰਦਾ? ਮਾਗ ਸੀ ਬੰਦਾ ਬਹੁਤ ਜੀ, ਪੂਰਾ ਮਾਗ ਸੀ ਬੰਦਾ, ਕੰਮ ਨੂੰ ਇਹੋ ਜੀ ਗੱਲ ਨਹੀਂ ਜੀ। ਕਿਸੇ ਕੋਲ ਟਾਈਮ ਰਹੇ ਜੀ? ਜਦੋਂ ਕੋ ਸਵੇਰ ਹੀ ਰੋਟੀ ਵੀ ਪਕਣਾਈ ਉਹਨੇ, ਸਾਡਾ ਪਿੰਡ ਪਿੱਥੋਂ ਹੈ, ਇਹ ਬੱਲੋ ਹੈਗਾ, ਆਪ ਦੀ ਅੱਗੜ ਪਿੱਛੇ ਟਰਾਲੀਆਂ ਹੋ ਗਈਆਂ, ਜੋ ਮੁੰਡੇ ਫੋਨ ਕਰਿਆ ਪਿੱਥੋਂ ਤੁਸੀਂ ਕਿਵੇਂ, ਅਸੀਂ ਅੱਗੇ ਆ ਗਏ, ਤੇ ਚਲੋ ਅਸੀਂ ਤੜਕੇ ਸੁਬਹਾ ਇਕੱਠੇ ਹੋਵਾਂਗੇ ਸੁਬਹਾ। ਪਰ ਜੀ ਇਹਨੇ ਇੰਨੀ ਦੇ ਲਾ ਦਰੇਜ ਨਾਲ ਵੀ ਸੁਬਹਾ 7 ਵਜੇ ਰਹਿਣੇ, ਪਰੌਠੇ ਪਕਾ ਕੇ ਸਾਡੇ ਕੋਲ ਉੱਪੜਦੇ ਕਰੇ, ਇੰਨੀ ਸੋਚ ਸੀਗੀ। ਤੇ ਜਿੱਦੇ ਇਹ ਪਰਸ ਘਟਨਾ ਵਾਪਰੀ 21 ਨੂੰ, ਉਹ ਨਾਲ ਦੇ ਮੁੰਡੇ ਨੂੰ ਕਹੇ ਇਹ ਗੱਲ ਕਹੀ ਹੈ, ਕਹਿੰਦੇ ਵੀ ਆਪਾਂ ਯਾਰ ਅੱਜ ਆਪਾਂ ਰੋਟੀ ਇਕੱਠੀ ਖਾਜੇ, ਕੀ ਪਤਾ ਮੁੜ ਕੇ ਸਰਕਾਰ ਖਾਣ ਦੇਵੇ ਕਿ ਨਾ ਖਾਣ ਦੇਵੇ। ਹਾਂਜੀ, ਆਹ ਗੱਲ ਕਹੀ ਹੈ ਜੀ। ਅੱਛਾ, ਕਰਜ਼ਾ ਵੀ ਹੈਗਾ ਜ਼ਮੀਨ ਦੇ ਉੱਤੇ, ਇਹ ਵੀ ਮੰਗ ਕੀਤੀ ਗਈ ਤੁਹਾਡੇ ਕੋਲ ਰੱਖੀ ਗਈ ਹੈ ਕੋਈ, ਕਿ ਜਿਹੜਾ ਕਿਉਂਕਿ ਨੌਜਵਾਨ ਨਹੀਂ ਰਿਹਾ, ਭੈਣਾਂ ਸਮਰੱਥ ਨਹੀਂ ਹੈਗੀਆਂ ਕਿ ਜ਼ਮੀਨ ਤੋਂ ਕਰਜ਼ਾ ਉਤਾਰ ਸਕਣ, ਕਿ ਕਰਜ਼ਾ ਜਿਹੜਾ ਜ਼ਮੀਨ ਤੇ ਨੌਜਵਾਨ ਦੀ ਜ਼ਮੀਨ ਤੇ ਕਰਜ਼ਾ ਹੈ ਉਹ ਮਾਫ਼ ਕੀਤਾ ਜਾਵੇ ਸਰਕਾਰ ਵੱਲੋਂ? ਨਹੀਂ ਜੀ, ਮਾਫ਼ ਤਾਂ ਖੈਰ ਕਰਜ਼ਾ ਤਾਂ ਖੈਰ ਮਾਫ਼ ਹੋ ਜੂ, ਕੋਈ ਚੱਕਰ ਨਹੀਂ, ਕਰਜ਼ਾ ਤਾਂ ਸਾਡੇ ਕਿਸਾਨ ਹੀ ਮਾਫ਼ ਕਰ ਦੇਣਗੇ ਉਹਦਾ, ਕੋਈ ਐਡੀ ਵੱਡੀ ਛੋਟੀ ਉਮਰ ਦੇ ਵਿੱਚ ਇਕੱਲਾ ਪੁੱਤ ਹੋਵੇ
ਉਹੀ ਸ਼ਹੀਦ ਹੋ ਜੇ ਉਹਦਾ ਲੋਕ ਤਣਤਾ ਜੀ ਅੱਗੇ ਜੋ ਹੜ ਆਏਗਾ ਉਦੋਂ ਵੀ ਕਿਸਾਨਾਂ ਨੇ ਬਾਂਹ ਫੜੀ ਜਾ ਕੇ ਇਹ ਤਾਂ ਕਹਿੰਦੇ ਮੈਂ ਸਾਰਾ ਕੁਛ ਦਿਊਂਗਾ ਭਗਵੰਤ ਮਾਨ ਵੀ ਸਾਰਾ ਮੁਆਵਜ਼ਾ ਦਿਊਂਗਾ ਕੁਛ ਨਹੀਂ ਦਿੱਤਾ ਗਿਆ ਇਹ ਤਾਂ ਕਿਸਾਨਾਂ ਆਪ ਮਹਾਰੇ ਹੋ ਕੇ ਕਿਸਾਨ ਹੀ ਮਦਦ ਕਰ ਦੇਣਗੇ ਬਾਪੂ ਜੀ ਕੁਛ ਕਹਿਣਾ ਚਾਹੋਗੇ ਤੁਸੀਂ ਤਾਂ ਪਰਿਵਾਰ ਨੂੰ ਜਾਣਦੇ ਹੋਵੋਗੇ ਇਹਨਾਂ ਦੇ ਬਜ਼ੁਰਗਾਂ ਨੂੰ ਵੀ ਜਾਣਦੇ ਹੋਵੋਗੇ ਇਸ ਨੌਜਵਾਨ ਦੇ ਬਿਲਕੁਲ ਜੀ ਸਾਰੇ ਪਰਿਵਾਰ ਨੂੰ ਹੀ ਜਾਣਦੇ ਆ ਬਹੁਤ ਅਤੀ ਗਰੀਬ ਹੈ ਦੋ ਭੈਣਾਂ ਹੀ ਭੈਣਾਂ ਰਹਿ ਗਈਆਂ ਜਿਹੜਾ ਇੱਕ ਮਾਊ ਪੁੱਤ ਸੀ ਉਹ ਜਣੇ ਕਿ ਹੁਣ ਇਹ ਗੋਲੀ ਨਾਲ ਸ਼ਹੀਦ ਹੋ ਚੁੱਕਿਆ ਇਹਨਾਂ ਨੂੰ ਇਨਸਾਫ਼ ਮਿਲਣਾ ਚਾਹੀਦਾ ਨਾ ਕਿ ਪੈਸਾ ਇਨਸਾਫ਼ ਹੈ ਵੀ ਖੱਟਰ 'ਤੇ ਪਰਚਾ ਦਰਜ ਹੋਣਾ ਚਾਹੀਦਾ ਸਾਡੇ ਮੁਤਾਬਕ ਤਾਂ 302 ਦਾ ਪਰਚਾ ਗ੍ਰਹਿ ਮੰਤਰੀ ਅਨਿਲ ਵਿਜ 'ਤੇ ਹੋਣਾ ਚਾਹੀਦਾ ਬਿਲਕੁਲ ਕਿਸਾਨੀ ਝੰਡੇ ਲੈ ਕੇ ਇੱਥੇ ਖਲੋਤੇ ਹੋਏ ਨੇ ਜਗ੍ਹਾ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਿੰਦੇ ਹਾਂ ਕਿ ਤਿਆਰੀਆਂ ਕੀਤੀਆਂ ਜਾ ਰਹੀਆਂ ਜਿਹੜੇ ਟਰੈਕਟਰਾਂ ਦੇ ਨਾਲ ਇੱਥੇ ਮਿੱਟੀ ਪਾਈ ਜਾ ਰਹੀ ਹੈ ਕਿਰਾਇਆ ਮਾਰਿਆ ਜਾ ਰਿਹਾ ਉਹਨਾਂ ਦੇ ਉੱਤੇ ਵੀ ਕਿਸਾਨੀ ਝੰਡੇ ਲੱਗੇ ਆ ਕਿ ਕਿਉਂਕਿ ਨੌਜਵਾਨ ਮਿਹਨਤੀ ਸੀ ਜਿਸ ਤਰੀਕੇ ਨਾਲ ਦੱਸਿਆ ਕਿ 2-2.5 ਕਿੱਲੇ ਦੀ ਖੁਦ ਦੀ ਜ਼ਮੀਨ ਸੀ ਪਰ 15-16 ਕਿੱਲੇ ਵਾਹਨ ਠੇਕੇ 'ਤੇ ਲੈ ਕੇ ਵਾਹੁੰਦਾ ਸੀ ਇਹ ਤਮਾਮ ਤਸਵੀਰ ਜਿਹੜੀ ਆ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਨੌਜਵਾਨ ਜਿਹੜੇ ਨੇ ਉਹ ਸੇਵਾ ਕਰ ਰਹੇ ਨੇ ਬਾਈ ਜੀ ਕਰ ਰਹੇ ਹੋ ਸੇਵਾ ਸ਼ਹੀਦਾਂ ਬੁੱਤ ਲੱਗਣ ਜਾ ਰਿਹਾ ਹਾਂ ਹਾਂ ਬਾਈ ਕਿੱਥੋਂ ਲੈ ਕੇ ਆ ਰਹੇ ਮਿੱਟੀ ਖੇਤੋਂ ਲੈ ਕੇ ਰਾਰ ਆਪਣੇ ਖੇਤਾਂ 'ਚੋਂ ਲੈ ਕੇ ਹਾਂ ਬਾਈ ਸਾਰੀ ਨਿਸ਼ਕਾਮ ਸੇਵਾ ਚੱਲ ਰਹੀ ਫਿਲਹਾਲ ਹਾਂ ਹਾਂ ਬਾਈ ਹਾਂਜੀ ਮੈਂ ਦੇਖਦੇ ਹੋ ਨੌਜਵਾਨ ਨੂੰ ਜਾਣਦੇ ਹੋ ਤੁਸੀਂ ਹਾਂ ਹਾਂ ਬਾਈ ਆਪਣੇ ਨਾਲ ਹੀ ਰਹਿੰਦਾ ਸੀਗਾ ਕੰਮ ਕਰਨ ਦੇ ਵਿੱਚ ਬਹੁਤ ਹਿੰਮਤੀ ਸੀ ਨੌਜਵਾਨ 1500 ਕਿੱਲੇ ਠੇਕੇ ਤੇ ਆਪਣੇ ਚਾਚੇ ਨਾਲ ਲੈ ਕੇ ਵਾਹੁੰਦਾ ਹਾਂ ਹਾਂ ਬਾਈ ਸਾਡੇ ਨਾਲ ਵੀ ਕੰਮ ਧੰਦਾ ਕਰਾਉਂਦਾ ਹੀ ਰਹਿੰਦਾ ਸੀਗਾ ਹਿੰਮਤੀ ਸੀ ਮਿਹਨਤ ਵਾਲਾ ਮੁੰਡਾ ਸੀਗਾ ਹਾਂਜੀ ਕਿਵੇਂ ਲੱਗ ਰਿਹਾ ਕਿ ਉਹ ਜਿਹੜਾ ਨਾਲ ਰਹਿੰਦਾ ਸੀ ਉਹ ਨੌਜਵਾਨ ਹੁਣ ਹੈ ਹੀ ਨਹੀਂ ਆ ਹੁਣ ਕਦੇ ਦਿਖਣਾ ਹੀ ਨਹੀਂ ਤੁਹਾਨੂੰ ਤੁਹਾਡੇ ਨਾਲ ਕਦੇ ਕੰਮ ਹੀ ਨਹੀਂ ਕਰਾਉਣਾ ਉਹਨੇ ਉਹਦਾ ਬਹੁਤ ਦੁੱਖ ਹੋ ਰਿਹਾ ਬਾਈ ਬਹੁਤ ਦੁੱਖ ਹੋ ਰਿਹਾ ਉਹਦਾ ਤੁਸੀਂ ਸੇਵਾ ਤਾਂ ਬਿਲਕੁਲ ਇਹ ਤਸਵੀਰ ਜਿਹੜੀ ਆ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਕਿਰਾਇਆ ਮਾਰਿਆ ਜਾ ਰਿਹਾ ਇੱਥੇ ਸ਼ਹੀਦ ਦੇ ਨਾਂ ਦੇ ਉੱਤੇ ਬੁੱਤ ਲੱਗੇਗਾ ਸ਼ਹੀਦ ਦਾ ਬੁੱਤ ਲੱਗੇਗਾ ਸ਼ਹੀਦ ਦੇ ਨਾਂ ਦੇ ਉੱਤੇ ਪਾਰਕ ਆ ਉਹ ਬਣੇਗੀ ਤਾਂ ਪਿੰਡ ਵਾਲਿਆਂ ਨੇ ਕਿਹਾ ਕਿ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ ਸਰਕਾਰ ਵੀ ਫਿਲਹਾਲ ਕਹਿ ਰਹੀ ਹੈ ਕਿ ਅਸੀਂ ਪਰਿਵਾਰ ਦੇ ਨਾਲ ਆ ਇਹ ਸੇਵਾ ਹੁੰਦੀ ਤੁਸੀਂ ਦੇਖ ਰਹੇ ਹੋ ਆਪਣੇ ਅੱਖੀ ਕਿ ਉਹ ਟਰੈਕਟਰ ਕਿਰਾਇਆ ਮਾਰਿਆ ਜਾ ਰਿਹਾ ਹੈ ਨੌਜਵਾਨ ਸਿੱਧੂਪੁਰ ਜਥੇਬੰਦੀ ਦਾ ਜਗਜੀਤ ਸਿੰਘ ਡੱਲੇਵਾਲ ਹੋਣਾ ਦੀ ਜਥੇਬੰਦੀ ਦਾ ਮੈਂਬਰ ਸੀ ਉਹ ਨੌਜਵਾਨ ਤਾਂ ਉਹਦੀ ਪੂਰਾ ਕਤਲ ਹੋਇਆ ਨੌਜਵਾਨ ਦਾ ਇਹ ਦੇਖੋ ਹੁਣ ਉਸ ਪਿੰਡ ਦੇ ਵਿੱਚ ਉਸ ਨੌਜਵਾਨ ਦਾ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਰਵੱਈਆ ਹੋਵੇਗਾ ਕਿ ਉਹਦੇ ਨਾਂ ਦੇ ਉੱਤੇ ਪਿੰਡ ਵਾਸੀਆਂ ਨੇ ਸਹਿਮਤੀ ਨਾਲ ਜ਼ਮੀਨ ਦੇ ਦਿੱਤੀ ਤਾਂ ਹੁਣ ਉਸ ਥਾਂ ਦੇ ਉੱਤੇ ਬੁੱਤ ਲੱਗਣ ਜਾ ਰਿਹਾ ਹੈ ਉਸ ਥਾਂ ਦੇ ਉੱਤੇ ਪਾਰਕ ਬਣਨ ਜਾ ਰਿਹਾ ਹੈ ਇਹ ਤਮਾਮ ਤਸਵੀਰਾਂ ਜੇ ਤੁਹਾਨੂੰ ਸ਼ੁਭ ਕਰਨ ਦੇ ਪਿੰਡ ਤੋਂ ਦਿਖਾ ਰਹੇ ਹਾਂ ਕਿ ਕਿਸਾਨੀ ਅੰਦੋਲਨ ਦੇ ਦੌਰਾਨ ਨੌਜਵਾਨ ਦੇ ਗੋਲੀ ਲੱਗੀ ਇੱਥੇ ਧੌਣ ਦੇ ਪਿੱਛੇ ਗੋਲੀ ਲੱਗੀ ਜਿਸ ਦੌਰਾਨ ਉਸਦੀ ਮੌਤ ਹੋ ਗਈ ਪਰ ਭਾਵੇਂ ਕਿ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ 1 ਕਰੋੜ ਰੁਪਈਆ ਰਾਸ਼ੀ ਦੇਵਾਂਗੇ ਸਰਕਾਰੀ ਨੌਕਰੀ ਭੈਣ ਨੂੰ ਦਿੱਤੀ ਜਾਵੇਗੀ ਪਰ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਸਾਨੂੰ ਇਹ ਤਮਾਮ ਚੀਜ਼ਾਂ ਜਿਹੜੀਆਂ ਉਹ ਨਹੀਂ ਚਾਹੀਦੀਆਂ ਸਾਨੂੰ ਇਨਸਾਫ ਚਾਹੀਦਾ ਹੈ ਦੋਸ਼ੀਆਂ 'ਤੇ ਕਾਰਵਾਈ ਚਾਹੀਦੀ ਹੈ ਕਿ ਦੋਸ਼ੀਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਤਾਂ ਪਿੰਡ ਪੂਰਾ ਸ਼ੁੱਭ ਕਰਨ ਦੇ ਪਰਿਵਾਰ ਦੇ ਨਾਲ ਖੜਾ ਹੈ ਹਰ ਕੋਈ ਵਿਅਕਤੀ ਤਾਰੀਫ ਕਰ ਰਿਹਾ ਹੈ ਉਸ ਨੌਜਵਾਨ ਦੀ ਕਿ ਪਿਤਾ ਥੋੜ੍ਹਾ ਕੰਮ ਨਹੀਂ ਕਰ ਸਕਦੇ ਸੀ ਤਾਂ ਚਾਚੇ ਦੇ ਨਾਲ ਮਿਲ ਕੇ ਸਾਰਾ ਕੰਮ ਕਰ ਰਹੇ ਨੇ 1500 ਕਿੱਲਿਆਂ ਦੀ ਖੇਤੀ ਜਿਹੜੀ ਆ ਉਹ ਸ਼ੁਭ ਕਰਨ ਕਰ ਰਿਹਾ ਸੀ ਚਾਚੇ ਨਾਲ ਮਿਲ ਕੇ ਜ਼ਮੀਨ ਦੇ ਉੱਤੇ ਕਰਜ਼ਾ ਵੀ ਆ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਜ਼ਮੀਨ ਦੇ ਉੱਤੇ ਕਰਜ਼ਾ ਜਿਹੜਾ ਉਹ ਵੀ ਅਸੀਂ ਉਤਾਰ ਲਵਾਂਗੇ ਖੁਦ ਉਤਾਰ ਲਵਾਂਗੇ ਜ਼ਮੀਨ ਦੇ ਉੱਤੇ ਕਰਜ਼ਾ ਜਿਹੜਾ ਅਸੀਂ ਮਿਲ ਜੁਲ ਕੇ ਉਹ ਸਾਰਾ ਹੱਲ ਕਰ ਲਵਾਂਗੇ ਪਰ ਸ਼ੁਭ ਕਰਨ ਦੇ ਜਿਹੜੇ ਕਾਤਲ ਨੇ ਉਹਨਾਂ ਦੇ ਉੱਤੇ ਜਿਹੜਾ ਪਰਚਾ ਦਰਜ ਜ਼ਰੂਰ ਹੋਣਾ ਚਾਹੀਦਾ ਹੈ ਹੁਣ ਸ਼ੁਭ ਕਰਨ ਦਾ ਸੰਸਕਾਰ ਕਦੋਂ ਹੁੰਦਾ ਹੈ ਸ਼ੁਭ ਕਰਨ ਦਾ ਜਿਹੜੀਆਂ ਮੰਗਾਂ ਨੇ ਕਿਸਾਨ ਜਥੇਬੰਦੀ ਦੀਆਂ ਸ਼ੁਭ ਕਰਨ ਨੂੰ ਲੈ ਕੇ ਕਿ ਜਦੋਂ ਤੱਕ ਸਾਡੀਆਂ ਇਹ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ ਉਦੋਂ ਤੱਕ ਅਸੀਂ ਸੰਸਕਾਰ ਨਹੀਂ ਕਰਾਂਗੇ ਉਹ ਮੰਗਾਂ ਕਦੋਂ ਪੂਰੀਆਂ ਹੁੰਦੀਆਂ ਨੇ ਪੰਜਾਬ ਸਰਕਾਰ ਦੇ ਉੱਤੇ ਵੀ ਸਵਾਲ ਖੜਾ ਹੁੰਦਾ ਹੈ ਕਿ ਪਰਚਾ ਦਰਜ ਕਿਉਂ ਨਹੀਂ ਕੀਤਾ ਜਾ ਰਿਹਾ ਮਰਡਰ ਹੋਇਆ ਹੈ ਪੰਜਾਬ ਦੀ ਧਰਤੀ 'ਤੇ ਹੋਇਆ ਹੈ ਉਸ ਮਰਡਰ ਦਾ ਪਰਚਾ ਪਹਿਲ ਦੇ ਆਧਾਰ 'ਤੇ FIR ਫਸਟ ਇਨਫੋਰਮੇਸ਼ਨ ਰਿਪੋਰਟ ਜਿਹੜੀ ਆ ਉਹ ਦਰਜ ਕਿਉਂ ਨਹੀਂ ਕੀਤੀ ਜਾ ਰਹੀ ਜਾਂਚ ਬਾਅਦ ਵਿੱਚ ਹੁੰਦੀ ਰਹੇਗੀ ਪਰ ਇੱਕ ਕਤਲ ਹੋਇਆ ਹੈ ਸਰਕਾਰੀ ਕਤਲ ਹੋਇਆ ਹੈ ਇਹਦਾ ਪਰਚਾ ਦਰਜ ਕਿਉਂ ਨਹੀਂ ਕੀਤਾ ਜਾ ਰਿਹਾ ਅਤੇ ਤਸਵੀਰਾਂ ਸ਼ੁਭ ਕਰਨ ਦੇ ਪਿੰਡ ਦੀਆਂ ਨੇ ਕਿ ਜਿੱਥੇ ਹੁਣ ਸ਼ੁਭ ਕਰਨ ਦਾ ਬੁੱਤ ਲੱਗੇਗਾ ਉਹਨਾਂ ਕਿਹਾ ਪਿੰਡ ਵਾਸੀਆਂ ਨੇ ਕਿ ਜ਼ਮੀਨ ਜਿੰਨੀ ਹੈਗੀ ਆ ਪੰਚਾਇਤੀ ਜ਼ਮੀਨ ਦਾ ਮਤਾ ਪਾਇਆ ਗਿਆ ਹੈ ਤਾਂ ਜਿੰਨੀ ਜ਼ਮੀਨ ਦੇ ਉੱਤੇ ਚੋਣ ਪਾਰਕ ਲੱਗੇਗਾ ਬੁੱਤ ਲੱਗੇਗਾ ਤਾਂ ਹੁਣ ਸ਼ੁਭ ਕਰਨ ਦੇ ਸੰਸਕਾਰ ਦੀ ਵੀ ਇਹਨਾਂ ਵੱਲੋਂ ਵੀ ਵੇਟ ਕੀਤੀ ਜਾ ਰਹੀ ਹੈ ਕਿ ਸਰਕਾਰ ਮੰਗਾਂ ਮੰਨ ਲਵੇ ਤਾਂ ਉਸ ਨੌਜਵਾਨ ਦੇ ਜੀ ਮ੍ਰਿਤਕ ਦੇਹ ਦਾ ਸੰਸਕਾਰ ਕੀਤਾ ਜਾ ਸਕੇ।
फिलहाल इदे जाए तो कैमरा पर कैमरामैन जगरूप दे नाल अंतरप्रीत सिंह खैरा माई पंजाबी टीवी पिंड बल्लो। शहीद शुभकरण दे पिंड खड़े हाँ, तुहानू कल्ली कल्ली तस्वीर जिहड़ी आ पिंड तो दिखा रहे हैं कि किवें एक नौजवान का कतल हो जाता है, सरकारी कतल हो जाता है नौजवान का, सरकारी गोली लगती है किसानी संघर्ष के दौरान। तो हुण शहीद शुभकरण का बुत लगन जा रहा है पिंड दे विच जी, इह ते उह जो थां दित्ता गया जी, ऐ करके फिर इत्थे शहीद जगह बनाई जी। पंचायत वालों मता पा लिया गया जगह दित्ती गई, हाँ सारिया कमेटियां सारी पंचायत ने जी मता पा लिया जी इकट्ठा करके भी इत्थे बना दिओ जी। किवें देखदे हो इस घटना नूं, किवें देखदे हो जिहड़ा नौजवान दा कतल कहदे ते कतल होया? ਇਹ ਕਤਲ ਹੋਇਆ ਜੀ ਗੋਲੀ ਮਾਰੀ ਮਗਰੋਂ। ਹਾਂਜੀ, ਕਿਵੇਂ ਦੇਖਦੇ ਹੋ ਇਸ ਘਟਨਾ ਨੂੰ? ਪੰਜਾਬ ਸਰਕਾਰ ਨੇ ਅਜੇ ਤੱਕ ਐਫਆਈਆਰ ਦਰਜ ਨਹੀਂ ਕੀਤੀ। ਇਹ ਦੋਨੇ ਸਰਕਾਰਾਂ ਹੋ ਜੇ ਨਾ ਰਲੀਆਂ ਹੋਈਆਂ ਜੀ, ਦੋਨੇ ਸਰਕਾਰਾਂ ਰਲੀਆਂ ਹੋਈਆਂ ਜੀ। 13 ਤਰੀਕ ਨੂੰ ਗਿਆ ਸੀਗਾ ਜੀ, ਤੇ ਸਾਨੂੰ ਤਾਂ ਉਹਦੇ ਫੋਨ ਆਇਆ ਜੀ, ਪਤਾ ਲੱਗਾ ਜੀ ਕਰਕੇ ਵੀ ਗੋਲੀ ਵੱਜੀ ਜੀ। ਤੇ ਨੌਜਵਾਨ ਦਾ ਰਵੱਈਆ ਕਿਵੇਂ ਸੀ ਪਿੰਡ ਦੇ ਵਿੱਚ? ਵਧੀਆ ਸੀਗਾ ਜੀ, ਹਰੇਕ ਸਾਂਝੇ ਕੰਮ 'ਚ ਜਾਂਦਾ ਹੁੰਦਾ ਜੀ, ਕਿਸੇ ਵੀ ਪ੍ਰੋਗਰਾਮ ਹੁੰਦਾ ਕਿਸੇ ਦਾ ਕੋਈ ਉਹਨੂੰ ਵਿਰੋਧੀ ਨਹੀਂ ਸੀ, ਕੋਈ ਹੋਰ ਨਹੀਂ ਸੀਗਾ, ਸਾਰੇ ਪਿੰਡ 'ਚ ਵਧੀਆ ਕੰਮ ਕਰਦਾ ਸੀ। ਹਾਂਜੀ, ਨਗਰ ਕੀਰਤਨ ਸੀਗਾ, ਵੈਸੇ ਤਾਂ ਮੇਰੇ ਨਾਲ ਉਹਦੇ ਨਾਲ ਵਿਚਾਰ ਵਟਾਂ ਦਾ ਘੱਟ ਹੁੰਦਾ ਸੀਗਾ, ਪਰ ਜਦੋਂ ਕੋਈ ਵੀ ਸਾਂਝਾ ਕੰਮ ਹੁੰਦਾ ਸੀਗਾ ਨੌਜਵਾਨ, ਉਹ ਅੱਗੇ ਹੁੰਦਾ ਸੀਗਾ। ਜਿਵੇਂ ਮੰਨ ਲਓ ਆਪਣੇ ਚਾਰ ਸਾਹਿਬਜ਼ਾਦਿਆਂ ਲੰਗਰ ਲੱਗਦਾ ਹੁੰਦਾ, ਉਹਦੇ 'ਚ ਵੀ ਉਹਨੇ ਅੱਗੇ ਜਾਣਾ, ਉੱਥੇ ਵੀ ਉਹਨੇ 7-8 ਦਿਨ ਪੂਰੀ ਸੇਵਾ ਨਿਭਾਈ ਹੈ, ਤੇ ਫਿਰ ਆਪਣੇ ਇੱਥੇ ਆਪਣੇ ਕੋਈ ਵੀ ਮੰਨ ਲਓ ਪਿੰਡ ਦਾ ਕੰਮ ਹੁੰਦਾ, ਉੱਥੇ ਉਹਨੇ ਆਉਣਾ ਹੀ ਆਉਣਾ ਹੁੰਦਾ ਸੀਗਾ। ਪਹਿਲਾਂ ਵੀ ਦਿੱਲੀ 'ਚ ਜਦੋਂ ਜਾਂਦਾ ਹੁੰਦਾ ਸੀਗਾ ਜੀ, ਤੇ ਉਦੋਂ ਵੀ ਪੂਰਾ ਸੋਝਾ ਦਿੱਤਾ ਜਾਂਦਾ। ਸੰਸਕਾਰ ਇੱਥੇ ਹੋਵੇਗਾ ਉਹਦਾ, ਕਿਉਂਕਿ ਸਾਹਮਣੇ ਸਿਵੇ ਨੇ, ਤੇ ਇੱਥੇ ਸੰਸਕਾਰ ਜਿਹੜਾ ਸਾਂਝੀ ਜਗ੍ਹਾ ਤੇ ਹੋਵੇਗਾ? ਹਾਂ ਜੀ, ਇਹ ਸਾਂਝੀ ਜਗ੍ਹਾ 'ਚ ਹੋਊਗਾ ਜੀ। ਮੇਰਾ ਨਾਮ ਗੁਰਮੇਲ ਸਿੰਘ, ਪਿੰਡ ਪਿੱਥੋ, ਸਾਡਾ ਪਿੰਡ ਪਿੱਥੋ ਹੈਗਾ। ਪਰ ਅਸੀਂ ਕੱਲ ਹੀ ਮੰਗ ਕਰੀ ਸੀਗੀ, ਪਰ ਨਗਰ ਨੇ ਬਹੁਤ ਵੱਡਾ ਇਹ ਯੋਗਦਾਨ ਹੈਗਾ ਨਗਰ ਦਾ, ਜਿਹੜੇ ਸਾਰੇ ਕਲੱਬਾਂ ਨੇ ਸਾਰੇ ਨਗਰ ਨੇ ਮਤਾ ਪਾ ਕੇ ਅੱਜ, ਕਿਉਂ ਅਸੀਂ ਕੱਲ੍ਹ ਇਹ ਸੋਚਿਆ ਸੀਗਾ ਵੀ ਇਹ ਬਾਈ ਦਾ ਸੰਸਕਾਰ ਹੈ ਜਿਹੜਾ ਦੂਜੇ ਸੰਸਕਾਰ ਨਾਲ ਨਹੀਂ ਹੋਣਾ ਚਾਹੀਦਾ, ਇਹਦੀ ਜਗ੍ਹਾ ਅੱਡ ਵੱਖਰੀ ਬਣਨੀ ਚਾਹੀਦੀ ਹੈਗੀ। ਨਗਰ ਨੇ ਬਹੁਤ ਵਧੀਆ ਪਰਾਲੇ ਨਾਲ ਇਹ ਜਗ੍ਹਾ ਜਿਹੜੀ ਇਹ ਦਿੱਤੀ ਹੈਗੀ, ਸੰਸਕਾਰ ਇੱਥੇ ਹੀ ਹੋਊਗਾ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਪੂਰਾ ਵਧੀਆ ਪਾਰਕ ਬਣਾ ਕੇ ਸ਼ਹੀਦੀ ਦਰਜਾ ਜਿਹੜਾ ਸੀ ਉਹ ਇੱਕ ਮਨਾਇਆ ਜਾਊਗਾ। ਸਰਕਾਰ ਨੂੰ ਇਹ ਮੰਗ ਕਰਦੇ ਹਾਂ ਵੀ ਸ਼ਹੀਦੀ ਦਰਜਾ ਜਿਹੜਾ ਇਹ ਪੂਰਾ ਦਿੱਤਾ ਜਾਵੇ ਬਾਈ ਜੀ ਦਾ। ਕਿਉਂ ਵੀਰ ਦਾ ਛੋਟੀ ਉਮਰ ਦੇ ਵਿੱਚ ਇੱਕ ਦੋ ਭੈਣਾਂ ਹੋਣ, ਮਾਂ ਮਰੀ ਹੋਵੇ ਛੋਟੇ ਜਿਹੇ ਹੁੰਦੇ ਦੀ, ਅਤੇ ਦਾਦੀ ਨੇ ਪਾਲਿਆ ਸੀਗਾ ਜੀ। ਉਹਦਾ ਕਰਕੇ ਵੀ ਅੱਜ ਸਾਡਾ ਬਹੁਤ ਦੁੱਖ ਦੀ ਘੜੀ ਹੈ। ਠੀਕ ਹੈ, ਅੱਜ ਭੈਣਾਂ ਦਾ ਭਾਈ ਹੈ ਹੀ ਨਹੀਂ ਗਾ, ਭੈਣਾਂ ਨੂੰ ਹੁਣ ਵੀ ਦੁੱਖ ਹੈ, ਅਤੇ ਰਹਿੰਦੀ ਦੁਨੀਆਂ ਤੀਕਰ ਜਿੱਥੇ ਖੜੀ ਬੰਨ੍ਹਣੀ ਹੈ ਉੱਥੇ ਬਿਲਕੁਲ ਉਹ ਵੀਰ ਯਾਦ ਆਊਗਾ ਵੀ ਸਾਡਾ ਭਰਾ ਹੁੰਦਾ ਤਾਂ ਮੈਂ ਵੀ ਗੁੱਟ 'ਤੇ ਰੱਖੜੀ ਬੰਨ੍ਹਦੀ। ਜਥੇਬੰਦੀਆਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਸਾਨੂੰ ਪੈਸੇ ਮਨਜ਼ੂਰ ਨਹੀਂ, ਨੌਕਰੀ ਮਨਜ਼ੂਰ ਨਹੀਂ, ਸਾਨੂੰ ਤਾਂ ਇਨਸਾਫ ਚਾਹੀਦਾ, ਇਹ ਇਨਸਾਫ ਦਿੱਤਾ ਜਾਵੇ, ਪਰਚਾ ਦਰਜ ਕੀਤਾ ਜਾਵੇ ਜਿਹੜੇ ਵੀ ਇਸ ਕਤਲ ਲਈ ਦੋਸ਼ੀ ਨੇ। ਸਾਨੂੰ ਤਾਂ ਇਸੇ ਮੰਗ ਕਰਦੇ, ਸਾਨੂੰ ਪੈਸਿਆਂ ਦਾ ਲਾਲਚ ਨਹੀਂ ਗਾ, ਸਾਨੂੰ ਜਿਹੜੇ ਸੰਸਕਾਰ ਦਾ ਕੋਈ ਸੁਨੇਹਾ ਆਇਆ ਤੁਹਾਨੂੰ ਤੁਹਾਡੀ ਜਥੇਬੰਦੀ ਵੱਲੋਂ ਕਿ ਕਦੋਂ ਸੰਸਕਾਰ ਹੋਣਾ ਹੈ ਸ਼ੁਭ ਕਰਨ ਦਾ? ਨਹੀਂ ਹਜੇ ਕੋਈ ਸੁਨੇਹਾ ਨਹੀਂ, ਹਜੇ ਗੱਲ ਅੜੀ ਖੜੀ ਹੈਗੀ, ਜਿਹੜੀ ਐਫ ਆਈ ਆਰ ਹੈ ਉਹ ਨਹੀਂ ਕੱਟ ਰਹੇਗੇ, ਉਹਦੇ ਤੇ ਗੱਲ ਅੜੀ ਵੀ ਹੈ। ਲੱਗਦਾ ਤੁਹਾਨੂੰ ਐਫ ਆਈ ਆਰ ਕਿਉਂ ਨਹੀਂ ਕੀਤੀ ਜਾ ਰਹੀ? ਲਗਭਗ 2 ਦਿਨ ਦਾ ਸਮਾਂ ਹੋ ਗਿਆ। ਉਹੀ ਤਾਂ ਜੀ, ਇੱਕ ਪਾਸੇ ਹੁਣ ਭਗਵੰਤ ਮਾਨ ਕਹਿੰਦੇ ਮੈਂ ਕਿਸਾਨਾਂ ਦੇ ਨਾਲ ਖੜਾਂਗਾ ਵੀ ਇਹਨਾਂ ਨੇ ਭੈਣਾਂ ਦਾ ਹੀ ਮੈਂ ਸਿਰ ਦਰਦੀ ਹੈਗਾ, ਤੇ ਅੱਜ ਫਿਰ ਜੇ ਭੈਣਾਂ ਦਾ ਦਰਦੀ ਹੈ ਜਾਂ ਨਗਰ ਦੇ ਨਾਲ ਖੜਾ ਕਿਸਾਨਾਂ ਦੇ, ਤੇ ਐਫ ਆਈ ਆਰ ਕਟਾਉਣੀ ਚਾਹੀਦੀ ਸੀ ਹੁਣ ਭਗਵੰਤ ਮਾਨ ਸਾਹਿਬ ਨੂੰ। ਹਾਂਜੀ, ਤੁਸੀਂ ਇਸੇ ਨਗਰ ਦੇ ਹੋ ਜੀ? ਤੁਸੀਂ ਇਸੇ ਨਗਰ ਦੇ ਹੋ? ਹਾਂਜੀ ਹਾਂਜੀ, ਇਸੇ ਦੀ ਜੀ। ਹਾਂਜੀ, ਜਾਣਦੇ ਇਸ ਪਰਿਵਾਰ ਨੂੰ? ਵਧੀਆ ਜਾਣਦੇ, ਜਿਹੜਾ ਕੋਲਿਆ ਕੋਟੇ ਜੀ, ਕੋਲਿਆ ਦਾ ਕੰਮ ਤਾਂ ਵਿੜੀ ਵੀ ਸੀਗੀ, ਬੰਦੇ ਬਹੁਤ ਵਧੀਆ ਬੰਦੇ ਜੀ। ਛੋਟੇ ਹੁੰਦੇ ਤੋਂ ਹੀ ਉਹਨਾਂ ਦੀ ਮਾਤਾ ਪੂਰੀ ਹੋ ਗਈ ਸੀ, ਕਿਵੇਂ ਫਿਰ ਪਤਾ ਹੋਏਗਾ ਤੁਹਾਨੂੰ ਕਿਵੇਂ ਦਾਦੀ ਨੇ ਕਿਹੜੀਆਂ ਮੁਸ਼ਕਤਾਂ ਨਾਲ ਪਾਲਿਆ? ਘਰ ਵੀ ਦੇਖਿਆ ਸੀ, ਘਰ ਦੀ ਹਾਲਤ ਵੀ ਕੋਈ ਬਹੁਤੀ ਚੰਗੀ ਨਹੀਂ? ਨਹੀਂ ਨਹੀਂ, ਬਾਤੀ ਹੈ ਜੀ, ਵੀ ਦੇਖੀਏ ਜਗ੍ਹਾ ਜੀ, ਕੱਚੇ ਵਾਂਗੂ ਹੀ ਆ ਜੀ, ਕੋਈ ਕੋਠੀ ਕੋਈ ਟਾਈਪ ਤਾਂ ਹੈ ਨਹੀਂ ਕੋਈ ਜਗ੍ਹਾ ਜੀ। ਕਿਵੇਂ ਕਰਦਾ ਸੀ ਪਰਿਵਾਰ ਗੁਜ਼ਾਰਾ? ਖੇਤੀਬਾੜੀ ਸੀ ਮੁੱਖ? ਠੇਕੇ ਤੇ ਜੀ, 15-15 ਕਿੱਲੇ ਗੁਰੂ ਘਰ ਦਾ ਉਹਨਾਂ ਕੋਲੇ, ਚਾਚਾ ਵੀ ਦਿੰਦੇ ਇਕੱਠੇ, ਚਾਚੇ ਨਾਲ ਮਿਲ ਕੇ ਖੇਤੀ ਕਰਦੇ? ਖੇਤੀ ਇਕੱਠੇ ਕਰਦੇ ਸੀ ਜੀ, ਸਾਡੇ ਕੰਮ ਧੰਦੇ ਵਿੜੀ ਵੀ ਸੀ, ਮੇਰੇ ਮੁੰਡੇ ਦੇ ਨਾਲ ਵੀ ਪੜਿਆ ਜੀ ਉਹ ਜੀ, ਇਕੱਠੇ ਪੜੇ ਸੀ। ਹਿੰਮਤੀ ਸੀ, ਮਿਹਨਤੀ ਸੀ ਨੌਜਵਾਨ? ਮਿਹਨਤੀ ਸੀ, ਹਾਂ ਮਿਹਨਤੀ ਸੀ, ਹਾਂ ਜੀ ਬਹੁਤ। ਪਿੰਡ ਵਿੱਚ ਵੀ ਦੱਸਿਆ ਜਾ ਰਿਹਾ ਕਿ ਹਰ ਕੰਮ ਦੇ ਵਿੱਚ ਅੱਗੇ ਹੋ ਕੇ ਕੰਮ ਕਰਦਾ? ਮਗ ਸੀ ਬੰਦਾ ਬਹੁਤ ਜੀ, ਪੂਰਾ ਮਗ ਸੀ ਬੰਦਾ, ਕੰਮ ਨੂੰ ਇਹੋ ਜਿਹੀ ਗੱਲ ਨਹੀਂ ਜੀ ਕਿਸੇ ਕੋਲ। ਜਦੋਂ ਕੋਈ ਸੁਬਾਹ ਇਹ ਰੋਟੀ ਵੀ ਪਕਣਾਈ ਉਹਨੇ, ਸਾਡਾ ਪਿੰਡ ਪਿੱਥੋ ਹੈ, ਇਹ ਬੱਲੋ ਹੈਗਾ, ਆਪ ਇਹਦੀ ਅੱਗੜ ਪਿੱਛੇ ਟਰਾਲੀਆਂ ਹੋ ਗਈਆਂ, ਜੋ ਮੁੰਡੇ ਫੋਨ ਕਰਿਆ ਪਿੱਥੋ ਤੁਸੀਂ ਕਿਤੋਂ, ਅਸੀਂ ਇਹ ਅੱਗੇ ਆ ਗਏ, ਤੇ ਚਲੋ ਅਸੀਂ ਤੜਕੇ ਇੱਕ ਸੁਬਾਹ ਇਕੱਠੇ ਹੋਵਾਂਗੇ। ਸੁਬਾਹ ਪਰ ਜੀ ਇਹਨੇ ਇੰਨੀ ਦੇਲਾ ਦਰੇਜ ਨਾਲ ਵੀ ਸੁਬਾਹ 7 ਵਜੇ ਰਹਿਣੇ, ਪਰੌਠੇ ਪਕਾ ਕੇ ਸਾਡੇ ਕੋਲ ਉੱਪੜਦੇ ਕਰੇ, ਇੰਨੀ ਸੋਚ ਸੀਗੀ। ਤੇ ਜਿੱਦੇ ਇਹ ਪਰਸ ਘਟਨਾ ਵਾਪਰੀ 21 ਨੂੰ,
ਉਹ ਨਾਲ ਦੇ ਮੁੰਡੇ ਨੂੰ ਕਹੇ ਇਹ ਗੱਲ ਕਹੀ ਹੈ ਕਹਿੰਦੇ ਵੀ ਆਪਾਂ ਯਾਰ ਅੱਜ ਆਪਾਂ ਰੋਟੀ ਇਕੱਠੀ ਖਾਜੇ ਕੀ ਪਤਾ ਮੁੜ ਕੇ ਸਰਕਾਰ ਖਾਣ ਦੇਵੇ ਕਿ ਨਾ ਖਾਣ ਦੇਵੇ ਹਾਂਜੀ ਆਹ ਗੱਲ ਕਹੀ ਹੈ ਜੀ ਅੱਛਾ ਕਰਜ਼ਾ ਵੀ ਹੈਗਾ ਜ਼ਮੀਨ ਦੇ ਉੱਤੇ ਇਹ ਵੀ ਮੰਗ ਕੀਤੀ ਗਈ ਤੁਹਾਡੇ ਰੱਖੀ ਗਈ ਹੈ ਕੋਈ ਕਿ ਜਿਹੜਾ ਕਿਉਂਕਿ ਨੌਜਵਾਨ ਨਹੀਂ ਰਿਹਾ ਭੈਣਾਂ ਸਮਰੱਥ ਨਹੀਂ ਹੈਗੀਆਂ ਕਿ ਜ਼ਮੀਨ ਤੋਂ ਕਰਜ਼ਾ ਉਤਾਰ ਸਕਣ ਕਿ ਕਰਜ਼ਾ ਜਿਹੜਾ ਜ਼ਮੀਨ ਤੇ ਨੌਜਵਾਨ ਦੀ ਜ਼ਮੀਨ ਤੇ ਕਰਜ਼ਾ ਹੈ ਉਹ ਮਾਫ਼ ਕੀਤਾ ਜਾਵੇ ਸਰਕਾਰ ਵੱਲੋਂ ਨਹੀਂ ਜੀ ਮਾਫ਼ ਤਾਂ ਖੈਰ ਕਰਜ਼ਾ ਤਾਂ ਖੈਰ ਮਾਫ਼ ਹੋ ਜੂ ਕੋਈ ਚੱਕਰ ਨਹੀਂ ਕਰਜ਼ਾ ਤਾਂ ਸਾਡੇ ਕਿਸਾਨ ਹੀ ਮਾਫ਼ ਕਰ ਦੇਣਗੇ ਉਹਦਾ ਕੋਈ ਐਡੀ ਵੱਡੀ ਛੋਟੀ ਉਮਰ ਦੇ ਵਿੱਚ ਇਕੱਲਾ ਪੁੱਤ ਹੋਵੇ ਉਹੀ ਸ਼ਹੀਦ ਹੋ ਜੇ ਉਹਦਾ ਲੋਕ ਤਣਤ ਹੈ ਜੀ ਅੱਗੇ ਜੋ ਹੜ ਆਏਗਾ ਉਦੋਂ ਵੀ ਕਿਸਾਨਾਂ ਨੇ ਬਾਂਹ ਫੜੀਏ ਜਾ ਕੇ ਇਹ ਤਾਂ ਕਹਿੰਦੇ ਮੈਂ ਸਾਰਾ ਕੁਛ ਦੇਊਂਗਾ ਭਗਵੰਤ ਮਾਨ ਵੀ ਸਾਰਾ ਮੁਆਵਜ਼ਾ ਦੇਊਂਗਾ ਕੁਛ ਨਹੀਂ ਦਿੱਤਾ ਗਿਆ ਇਹ ਤਾਂ ਕਿਸਾਨਾਂ ਆਪ ਮਹਾਰੇ ਹੋ ਕੇ ਕਿਸਾਨ ਹੀ ਮਦਦ ਕਰ ਦੇਣਗੇ ਬਾਪੂ ਜੀ ਕੁਛ ਕਹਿਣਾ ਚਾਹੋਗੇ ਤੁਸੀਂ ਤਾਂ ਪਰਿਵਾਰ ਨੂੰ ਜਾਣਦੇ ਹੋਵੋਗੇ ਇਹਨਾਂ ਦੇ ਬਜ਼ੁਰਗਾਂ ਨੂੰ ਵੀ ਜਾਣਦੇ ਹੋਵੋਗੇ ਇਸ ਨੌਜਵਾਨ ਦੇ ਬਿਲਕੁਲ ਜੀ ਸਾਰੇ ਪਰਿਵਾਰ ਨੂੰ ਹੀ ਜਾਣਦੇ ਹਾਂ ਬਹੁਤ ਅਤੀ ਗਰੀਬ ਹੈ ਦੋ ਭੈਣਾਂ ਹੀ ਭੈਣਾਂ ਰਹਿ ਗਈਆਂ ਜਿਹੜਾ ਇੱਕ ਮਾਊ ਪੁੱਤ ਸੀ ਉਹ ਜਣੇ ਕਿ ਹੁਣ ਇਹ ਗੋਲੀ ਨਾਲ ਸ਼ਹੀਦ ਹੋ ਚੁੱਕਿਆ ਇਹਨਾਂ ਨੂੰ ਇਨਸਾਫ਼ ਮਿਲਣਾ ਚਾਹੀਦਾ ਨਾ ਕਿ ਪੈਸਾ ਇਨਸਾਫ਼ ਹੈ ਵੀ ਖੱਟਰ 'ਤੇ ਪਰਚਾ ਦਰਜ ਹੋਣਾ ਚਾਹੀਦਾ ਸਾਡੇ ਮੁਤਾਬਕ ਤਾਂ 302 ਦਾ ਪਰਚਾ ਗ੍ਰਹਿ ਮੰਤਰੀ ਐਨ ਐਲ ਵਿੱਚ 'ਤੇ ਹੋਣਾ ਚਾਹੀਦਾ ਬਿਲਕੁਲ ਕਿਸਾਨੀ ਝੰਡੇ ਲੈ ਕੇ ਇੱਥੇ ਖਲੋਤੇ ਹੋਏ ਨੇ ਜਗ੍ਹਾ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਿੰਦੇ ਹਾਂ ਕਿ ਤਿਆਰੀਆਂ ਕੀਤੀਆਂ ਜਾ ਰਹੀਆਂ ਜਿਹੜੇ ਟਰੈਕਟਰਾਂ ਦੇ ਨਾਲ ਇੱਥੇ ਮਿੱਟੀ ਪਾਈ ਜਾ ਰਹੀ ਹੈ ਕਿਰਾਇਆ ਮਾਰਿਆ ਜਾ ਰਿਹਾ ਉਹਨਾਂ ਦੇ ਉੱਤੇ ਵੀ ਕਿਸਾਨੀ ਝੰਡੇ ਲੱਗੇ ਆ ਕਿ ਕਿਉਂਕਿ ਨੌਜਵਾਨ ਮਿਹਨਤੀ ਸੀ ਜਿਸ ਤਰੀਕੇ ਨਾਲ ਦੱਸਿਆ ਕਿ 2-2.5 ਕਿੱਲੇ ਦੀ ਖੁਦ ਦੀ ਜ਼ਮੀਨ ਸੀ ਪਰ 15-16 ਕਿੱਲੇ ਵਾਹਨ ਠੇਕੇ 'ਤੇ ਲੈ ਕੇ ਵਾਹੁੰਦਾ ਸੀ ਇਹ ਤਮਾਮ ਤਸਵੀਰ ਜਿਹੜੀ ਆ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਨੌਜਵਾਨ ਜਿਹੜੇ ਨੇ ਉਹ ਸੇਵਾ ਕਰ ਰਹੇ ਨੇ ਬਾਈ ਜੀ ਕਰ ਰਹੇ ਹੋ ਸੇਵਾ ਸ਼ਹੀਦਾਂ ਬੁੱਤ ਲੱਗਣ ਜਾ ਰਹੇ ਹਾਂ ਹਾਂ ਬਾਈ ਕਿੱਥੋਂ ਲੈ ਕੇ ਆ ਰਹੇ ਮਿੱਟੀ ਖੇਤੋਂ ਲੈ ਕੇ ਰਾਰ ਆਪਣੇ ਖੇਤਾਂ 'ਚੋਂ ਲੈ ਕੇ ਹਾਂ ਬਾਈ ਸਾਰੀ ਨਿਸ਼ਕਾਮ ਸੇਵਾ ਚੱਲ ਰਹੀ ਫਿਲਹਾਲ ਹਾਂ ਹਾਂ ਬਾਈ ਹਾਂਜੀ ਮੈਂ ਦੇਖਦੇ ਹੋ ਨੌਜਵਾਨ ਨੂੰ ਜਾਣਦੇ ਹੋ ਤੁਸੀਂ ਹਾਂ ਹਾਂ ਬਾਈ ਆਪਣੇ ਨਾਲ ਹੀ ਰਹਿੰਦਾ ਸੀਗਾ ਕਹਿੰਦੇ ਕੰਮ ਕਰਨ ਦੇ ਵਿੱਚ ਬਹੁਤ ਹਿੰਮਤੀ ਸੀ ਨੌਜਵਾਨ 15-16 ਕਿੱਲੇ ਠੇਕੇ ਤੇ ਆਪਣੇ ਚਾਚੇ ਨਾਲ ਲੈ ਕੇ ਵਾਹੁੰਦਾ ਹਾਂ ਹਾਂ ਬਾਈ ਸਾਡੇ ਨਾਲ ਵੀ ਕੰਮ ਧੰਦਾ ਕਰਾਉਂਦਾ ਹੀ ਰਹਿੰਦਾ ਸੀਗਾ ਹਿੰਮਤੀ ਸੀ ਮਿਹਨਤ ਵਾਲਾ ਮੁੰਡਾ ਸੀਗਾ ਹਾਂਜੀ ਕਿਵੇਂ ਲੱਗ ਰਿਹਾ ਕਿ ਉਹ ਜਿਹੜਾ ਨਾਲ ਰਹਿੰਦਾ ਸੀ ਉਹ ਨੌਜਵਾਨ ਹੁਣ ਹੈ ਹੀ ਨਹੀਂ ਆ ਹੁਣ ਕਦੇ ਦਿਖਣਾ ਹੀ ਨਹੀਂ ਤੁਹਾਨੂੰ ਤੁਹਾਡੇ ਨਾਲ ਕਦੇ ਕੰਮ ਹੀ ਨਹੀਂ ਕਰਾਉਣਾ ਉਹਨੇ ਉਹਦਾ ਬਹੁਤ ਦੁੱਖ ਹੋ ਰਿਹਾ ਬਾਈ ਬਹੁਤ ਦੁੱਖ ਹੋ ਰਿਹਾ ਉਹਦਾ ਤੁਸੀਂ ਸੇਵਾ ਤਾਂ ਬਿਲਕੁਲ ਇਹ ਤਸਵੀਰ ਜਿਹੜੀ ਆ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਕਿਰਾਇਆ ਮਾਰਿਆ ਜਾ ਰਿਹਾ ਇੱਥੇ ਸ਼ਹੀਦ ਦੇ ਨਾਂ ਦੇ ਉੱਤੇ ਬੁੱਤ ਲੱਗੇਗਾ ਸ਼ਹੀਦ ਦਾ ਬੁੱਤ ਲੱਗੇਗਾ ਸ਼ਹੀਦ ਦੇ ਨਾਂ ਦੇ ਉੱਤੇ ਪਾਰਕ ਆ ਉਹ ਬਣੇਗੀ ਤਾਂ ਪਿੰਡ ਵਾਲਿਆਂ ਨੇ ਕਿਹਾ ਕਿ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ ਸਰਕਾਰ ਵੀ ਫਿਲਹਾਲ ਕਹਿ ਰਹੀ ਹੈ ਕਿ ਅਸੀਂ ਪਰਿਵਾਰ ਦੇ ਨਾਲ ਆ ਇਹ ਸੇਵਾ ਹੁੰਦੀ ਤੁਸੀਂ ਦੇਖ ਰਹੇ ਹੋ ਆਪਣੇ ਅੱਖੀ ਕਿ ਉਹ ਟਰੈਕਟਰ ਕਿਰਾਇਆ ਮਾਰਿਆ ਜਾ ਰਿਹਾ ਹੈ ਨੌਜਵਾਨ ਸਿੱਧੂਪੁਰ ਜਥੇਬੰਦੀ ਦਾ ਜਗਜੀਤ ਸਿੰਘ ਡੱਲੇਵਾਲ ਹੋਣਾ ਦੀ ਜਥੇਬੰਦੀ ਦਾ ਮੈਂਬਰ ਸੀ ਉਹ ਨੌਜਵਾਨ ਤਾਂ ਉਹਦੀ ਪੂਰਾ ਕਤਲ ਹੋਇਆ ਨੌਜਵਾਨ ਦਾ ਇਹ ਦੇਖੋ ਹੁਣ ਉਸ ਪਿੰਡ ਦੇ ਵਿੱਚ ਉਸ ਨੌਜਵਾਨ ਦਾ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਰਵੱਈਆ ਹੋਵੇਗਾ ਕਿ ਉਹਦੇ ਨਾਂ ਦੇ ਉੱਤੇ ਪਿੰਡ ਵਾਸੀਆਂ ਨੇ ਸਹਿਮਤੀ ਨਾਲ ਜ਼ਮੀਨ ਦੇ ਦਿੱਤੀ ਤਾਂ ਹੁਣ ਉਸ ਥਾਂ ਦੇ ਉੱਤੇ ਬੁੱਤ ਲੱਗਣ ਜਾ ਰਿਹਾ ਹੈ ਉਸ ਥਾਂ ਦੇ ਉੱਤੇ ਪਾਰਕ ਬਣਨ ਜਾ ਰਿਹਾ ਹੈ ਇਹ ਤਮਾਮ ਤਸਵੀਰਾਂ ਜੇ ਤੁਹਾਨੂੰ ਸ਼ੁਭ ਕਰਨ ਦੇ ਪਿੰਡ ਤੋਂ ਦਿਖਾ ਰਹੇ ਹਾਂ ਕਿ ਕਿਸਾਨੀ ਅੰਦੋਲਨ ਦੇ ਦੌਰਾਨ ਨੌਜਵਾਨ ਦੇ ਗੋਲੀ ਲੱਗੀ ਇੱਥੇ ਧੌਣ ਦੇ ਪਿੱਛੇ ਗੋਲੀ ਲੱਗੀ ਜਿਸ ਦੌਰਾਨ ਉਸਦੀ ਮੌਤ ਹੋ ਗਈ ਪਰ ਭਾਵੇਂ ਕਿ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ 1 ਕਰੋੜ ਰੁਪਈਆ ਰਾਸ਼ੀ ਦੇਵਾਂਗੇ ਸਰਕਾਰੀ ਨੌਕਰੀ ਭੈਣ ਨੂੰ ਦਿੱਤੀ ਜਾਵੇਗੀ ਪਰ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਸਾਨੂੰ ਇਹ ਤਮਾਮ ਚੀਜ਼ਾਂ ਜਿਹੜੀਆਂ ਉਹ ਨਹੀਂ ਚਾਹੀਦੀਆਂ ਸਾਨੂੰ ਇਨਸਾਫ ਚਾਹੀਦਾ ਹੈ ਦੋਸ਼ੀਆਂ 'ਤੇ ਕਾਰਵਾਈ ਚਾਹੀਦੀ ਹੈ ਕਿ ਦੋਸ਼ੀਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਤਾਂ ਪਿੰਡ ਪੂਰਾ ਸ਼ੁਭ ਕਰਨ ਦੇ ਪਰਿਵਾਰ ਦੇ ਨਾਲ ਖੜਾ ਹੈ ਹਰ ਕੋਈ ਵਿਅਕਤੀ ਤਾਰੀਫ ਕਰ ਰਿਹਾ ਹੈ ਉਸ ਨੌਜਵਾਨ ਦੀ ਕਿ ਪਿਤਾ ਥੋੜ੍ਹਾ ਕੰਮ ਨਹੀਂ ਕਰ ਸਕਦੇ ਸੀ ਤਾਂ ਚਾਚੇ ਦੇ ਨਾਲ ਮਿਲ ਕੇ ਸਾਰਾ ਕੰਮ ਕਰ ਰਹੇ ਨੇ 15-16 ਕਿੱਲਿਆਂ ਦੀ ਖੇਤੀ ਜਿਹੜੀ ਆ ਉਹ ਸ਼ੁਭ ਕਰਨ ਕਰ ਰਿਹਾ ਸੀ ਚਾਚੇ ਨਾਲ ਮਿਲ ਕੇ ਜ਼ਮੀਨ ਦੇ ਉੱਤੇ ਕਰਜ਼ਾ ਵੀ ਆ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਜ਼ਮੀਨ ਦੇ ਉੱਤੇ ਕਰਜ਼ਾ ਜਿਹੜਾ ਉਹ ਵੀ ਅਸੀਂ ਉਤਾਰ ਲਵਾਂਗੇ ਖੁਦ ਉਤਾਰ ਲਵਾਂਗੇ ਜ਼ਮੀਨ ਦੇ ਉੱਤੇ ਕਰਜ਼ਾ ਜਿਹੜਾ ਅਸੀਂ ਮਿਲ ਜੁਲ ਕੇ ਉਹ ਸਾਰਾ ਹੱਲ ਕਰ ਲਵਾਂਗੇ ਪਰ ਸ਼ੁਭ ਕਰਨ ਦੇ ਜਿਹੜੇ ਕਾਤਲ ਨੇ ਉਹਨਾਂ ਦੇ ਉੱਤੇ ਜਿਹੜਾ ਪਰਚਾ ਦਰਜ ਜ਼ਰੂਰ ਹੋਣਾ ਚਾਹੀਦਾ ਹੈ ਹੁਣ ਸ਼ੁਭ ਕਰਨ ਦਾ ਸੰਸਕਾਰ ਕਦੋਂ ਹੁੰਦਾ ਹੈ ਸ਼ੁਭ ਕਰਨ ਦਾ ਜਿਹੜੀਆਂ ਮੰਗਾਂ ਨੇ ਕਿਸਾਨ ਜਥੇਬੰਦੀ ਨੇ ਸ਼ੁਭ ਕਰਨ ਨੂੰ ਲੈ ਕੇ ਕਿ ਜਦੋਂ ਤੱਕ ਸਾਡੀਆਂ ਇਹ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ ਉਦੋਂ ਤੱਕ ਅਸੀਂ ਸੰਸਕਾਰ ਨਹੀਂ ਕਰਾਂਗੇ ਉਹ ਮੰਗਾਂ ਕਦੋਂ ਪੂਰੀਆਂ ਹੁੰਦੀਆਂ ਨੇ ਪੰਜਾਬ ਸਰਕਾਰ ਦੇ ਉੱਤੇ ਵੀ ਸਵਾਲ ਖੜਾ ਹੁੰਦਾ ਹੈ ਕਿ ਪਰਚਾ ਦਰਜ ਕਿਉਂ ਨਹੀਂ ਕੀਤਾ ਜਾ ਰਿਹਾ ਮਰਡਰ ਹੋਇਆ ਹੈ ਪੰਜਾਬ ਦੀ ਧਰਤੀ 'ਤੇ ਹੋਇਆ ਹੈ ਉਸ ਮਰਡਰ ਦਾ ਪਰਚਾ ਪਹਿਲ ਦੇ ਆਧਾਰ 'ਤੇ FIR ਫਸਟ ਇਨਫੋਰਮੇਸ਼ਨ ਰਿਪੋਰਟ ਜਿਹੜੀ ਆ
वह दर्ज क्यों नहीं की जा रही, जांच बाद रहेगी, पर एक कतल होया है, सरकारी कतल होया है, यहाँ परचा दर्ज क्यों नहीं किया जा रहा। यह तस्वीर शुभकरण के पिंड दियां ने कि जिथे हुण शुभकरण का बुत लगेगा। उन्हें कहा पिंड वासियां ने कि जमीन जिनी हैगी है पंचायती जमीन का मता पाया गया है, तो जिनी जमीन के उत्ते चौण पार्क लगेगा बुत लगेगा, तो हुण शुभकरण के संस्कार की भी इन्हां वल्लों भी वेट की जा रही है कि सरकार मंगा मन लवे तो उस नौजवान दे जी मृतक देह का संस्कार किया जा सके। फिलहाल इदे जाए तो कैमरामैन जगरूप दे नाल अंतरप्रीत सिंह खैरा माई पंजाबी टीवी पिंड बल्लो। शहीद शुभकरण दे पिंड खड़े हाँ, तुहानू कल्ली कल्ली तस्वीर जिहड़ी आ पिंड तो दिखा रहे हैं कि किवें एक नौजवान का कतल हो जाता है, सरकारी कतल हो जाता है नौजवान का, सरकारी गोली लगती है किसानी संघर्ष के दौरान। तो हुण शहीद शुभकरण का बुत लगन जा रहा है पिंड दे विच, किस जगह बुत लगेगा हले फिलहाल यह नहीं फाइनल होया कि संस्कार कदों किया जाएगा, क्योंकि जथेबंदियां कह रही ने कि जिनी देर तक FIR दर्ज नहीं होंगी उन्नी देर तक असी संस्कार नहीं करांगे। हालांकि भावें कि पंजाब सरकार ने कह दिता कि 1 करोड़ रुपया राशि देवांगे ना सरकारी नौकरी भैन दिती जाएगी, पर इत्थे हुण शहीद शुभकरण का बुत लगेगा, यह तैयारियां चल रही ने, संस्कार भी इत्थे होवेगा, इत्थे बुत भी लगेगा, इत्थे पार्क बनन दी भी कहा जा रहा है। किसान जथेबंदियां साडे नाल ने तो उन्हां नाल गलबात करदे आ। बापू जी ये किन्नी जगह जिथे बुत लगन जा रहा उस नौजवान का? ये सांझी जगह जी, पंचायती जगह ते इत्थे 1.5 किला लगभग आ जी, ये ते ओ जो थां दित्ता गया जी ऐ करके फिर इत्थे शहीद जगह जमना जी। पंचायत वालों मता पा लिया गया जगह दित्ती की? हाँ, सारिया कमेटियां सारी पंचायत ने जी मता पा लिया जी, इकट्ठा करके भी इत्थे बना दिओ जी। किवें देखदे इस घटना नूं, किवें देखदे हो जिहड़ा नौजवान दा कतल कहदे ते कतल होया? ये कतल होया जी, गोली मारी मगरों। हाँ जी, गोली बजी जी। नौजवान का रवैया हरेक सांझे काम जांदा हुंदा जी, किसी भी प्रोग्राम हुंदा किसी का कोई उहनूं विरोधी नहीं, कोई होर नहीं सीगा, सारे पिंड च वधिया काम करदा सी। हां जी, विचार विधान का घट हुंदा सीगा, पर जो कोई भी सांझा काम हुंदा सीगा नौजवान अगे हुंदा सीगा, जिवें मान लो अपने चार साहिबजादिआं दा लंगर लगदा हुंदा उहदे च भी उहने अगे जाणा, उत्थे भी उहने 7-8 दिन पूरी सेवा निभाई है, ते फिर अपने इत्थे अपने कोई भी मान लो पिंड दा काम हुंदा उत्थे उहने आउणा ही आउणा हुंदा सीगा। ਪਹਿਲਾਂ ਵੀ ਦਿੱਲੀ 'ਚ ਜਦੋਂ ਜਾਂਦਾ ਹੁੰਦਾ ਸੀਗਾ ਜੀ ਤੇ ਉਦੋਂ ਵੀ ਪੂਰਾ ਸੋਝਾ ਦਿੱਤਾ ਜੀ ਉਹਨੇ। ਸੰਸਕਾਰ ਇੱਥੇ ਹੋਵੇਗਾ ਔਰ ਕਿਉਂਕਿ ਸਾਹਮਣੇ ਸਿਵੇ ਨੇ ਤੇ ਇੱਥੇ ਸੰਸਕਾਰ ਜਿਹੜਾ ਸਾਂਝੀ ਜਗ੍ਹਾ ਤੇ ਹੋਵੇਗਾ? ਹਾਂ ਜੀ, ਇਹ ਸਾਂਝੀ ਜਗ੍ਹਾ 'ਚ ਹੋਊਗਾ ਜੀ। ਮੇਰਾ ਨਾਮ ਕਰਮੇਸ਼ ਸਿੰਘ, ਪਿੰਡ ਪਿੱਥੋ ਸਾਡਾ, ਪਿੰਡ ਪਿੱਥੋ ਹੈਗਾ, ਪਰ ਅਸੀਂ ਕੱਲ੍ਹ ਹੀ ਮੰਗ ਕਰੀ ਸੀਗੀ, ਪਰ ਨਗਰ ਨੇ ਬਹੁਤ ਵੱਡਾ ਇਹ ਯੋਗਦਾਨ ਹੈਗਾ ਨਗਰ ਦਾ, ਜਿਹੜੇ ਸਾਰੇ ਕਲੱਬਾਂ ਨੇ ਸਾਰੇ ਨਗਰ ਨੇ ਮਤਾ ਪਾ ਕੇ ਅੱਜ, ਕਿਉਂ ਅਸੀਂ ਕੱਲ੍ਹ ਇਹ ਸੋਚਿਆ ਸੀਗਾ ਵੀ ਇਹ ਬਾਈ ਦਾ ਸੰਸਕਾਰ ਹੈ ਜਿਹੜਾ ਦੂਜੇ ਸੰਸਕਾਰ ਨਾਲ ਨਹੀਂ ਹੋਣਾ ਚਾਹੀਦਾ, ਇਹਦੀ ਜਗ੍ਹਾ ਅੱਡ ਵੱਖਰੀ ਬਣਨੀ ਚਾਹੀਦੀ ਹੈਗੀ। ਨਗਰ ਨੇ ਬਹੁਤ ਵਧੀਆ ਪਰਾਲੇ ਨਾਲ ਇਹ ਜਗ੍ਹਾ ਜਿਹੜੀ ਇਹ ਦਿੱਤੀ ਹੈਗੀ, ਸੰਸਕਾਰ ਇੱਥੇ ਹੀ ਹੋਊਗਾ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਪੂਰਾ ਵਧੀਆ ਪਾਰਕ ਬਣਾ ਕੇ ਸ਼ਹੀਦੀ ਦਰਜਾ ਜਿਹੜਾ ਸੀ ਉਹ ਇੱਕ ਮਨਾਇਆ ਜਾਊਗਾ। ਸਰਕਾਰ ਨੂੰ ਇਹ ਮੰਗ ਕਰਦੇ ਹਾਂ ਵੀ ਸ਼ਹੀਦੀ ਦਰਜਾ ਜਿਹੜਾ ਇਹਦਾ ਪੂਰਾ ਦਿੱਤਾ ਜਾਵੇ ਬਾਈ ਜੀ ਦਾ, ਕਿਉਂ ਵੀਰ ਦਾ ਛੋਟੀ ਉਮਰ ਦੇ ਵਿੱਚ 1-2 ਭੈਣਾਂ ਹੋਣ, ਮਾਂ ਮਰੀ ਹੋਵੇ ਛੋਟੇ ਜਿਹੇ ਹੁੰਦੇ ਦੀ ਅਤੇ ਦਾਦੀ ਨੇ ਪਾਲਿਆ ਸੀਗਾ ਜੀ, ਉਹਦਾ ਕਰਕੇ ਵੀ ਅੱਜ ਸਾਡਾ ਬਹੁਤ ਦੁੱਖ ਦੀ ਘੜੀ ਹੈ। ਠੀਕ ਹੈ, ਅੱਜ ਭੈਣਾਂ ਦਾ ਭਾਈ ਹੈ ਹੀ ਨਹੀਂ ਗਾ, ਭੈਣਾਂ ਨੂੰ ਹੁਣ ਵੀ ਦੁੱਖ ਹੈ ਅਤੇ ਰਹਿੰਦੀ ਦੁਨੀਆਂ ਤੱਕ ਜਿੱਥੇ ਭੈਣਾਂ ਨੇ ਰੱਖੜੀ ਬੰਨ੍ਹਣੀ ਹੈ ਉੱਥੇ ਬਿਲਕੁਲ ਉਹ ਵੀਰ ਯਾਦ ਆਊਗਾ ਵੀ ਸਾਡਾ ਭਰਾ ਹੁੰਦਾ ਤਾਂ ਮੈਂ ਵੀ ਗੁੱਟ 'ਤੇ ਰੱਖੜੀ ਬੰਨ੍ਹਦੀ। ਜਥੇਬੰਦੀਆਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਸਾਨੂੰ ਪੈਸੇ ਮਨਜ਼ੂਰ ਨਹੀਂ, ਨੌਕਰੀ ਮਨਜ਼ੂਰ ਨਹੀਂ, ਸਾਨੂੰ ਤਾਂ ਇਨਸਾਫ ਚਾਹੀਦਾ ਹੈ, ਇਨਸਾਫ ਦਿੱਤਾ ਜਾਵੇ, ਪਰਚਾ ਦਰਜ ਕੀਤਾ ਜਾਵੇ ਜਿਹੜੇ ਵੀ ਇਸ ਕਤਲ ਲਈ ਦੋਸ਼ੀ ਨੇ। ਸਾਨੂੰ ਤਾਂ ਇਸ ਦਾ ਮੰਗ ਕਰਦੇ, ਸਾਨੂੰ ਪੈਸੇ ਦਾ ਲਾਲਚ ਨਹੀਂ ਗਾ, ਸਾਨੂੰ ਜਿਹੜੇ ਦੋਸ਼ੀ ਉਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ, ਖੱਟੜ ਸਰਕਾਰ ਤੇ ਪਰਚਾ ਦਰਜ ਹੋਣਾ ਚਾਹੀਦਾ ਹੈਗਾ ਜਿਹੜਾ ਚਲਾਈ ਹੈ ਗੋਲੀ, ਇਹਨੇ ਆਰਡਰ ਦਿੱਤਾ ਹੈਗਾ। ਹਾਂਜੀ, ਅੱਛਾ, ਹੋਰ ਜਿਹੜੀ ਰਾਸ਼ੀ ਆਵੇਗੀ ਇੱਥੋਂ ਉਹ ਵੀ ਇਕੱਠੀ ਕੀਤੀ ਜਾਵੇਗੀ ਜਿਹੜੀ ਬੁੱਤ ਲਗਾਉਣ ਵਾਸਤੇ ਜਾਂ ਪਾਰਕ ਵਾਸਤੇ ਜਾਂ ਪਿੰਡ ਦੀ ਕੋਈ ਗ੍ਰਾਂਟ, ਜਿਹੜੀ ਪਿੰਡ ਵਾਸਤੇ ਕੋਈ ਗ੍ਰਾਂਟ ਆਵੇਗੀ ਉਹਦੇ ਵਿੱਚੋਂ ਖਰਚੀ ਜਾਵੇਗੀ? ਇਹ ਜਿਵੇਂ ਜਥੇਬੰਦੀਆਂ ਕਰਨਗੀਆਂ ਜੀ ਉਵੇਂ ਹੋਊਗਾ ਜੀ। ਹਾਂ, ਸਾਰੇ ਪਿੰਡ ਦੇ ਸਹਿਯੋਗ ਨਾਲ ਜਿਵੇਂ ਜਥੇਬੰਦੀਆਂ ਕਰਨਗੀਆਂ। ਫਿਰ ਦੱਸੋ ਕਿੰਨੀ ਜਗ੍ਹਾ ਦੇ ਵਿੱਚ ਸਾਰਾ ਕੁਝ ਬਣ ਰਿਹਾ?
ਬਾਕੀ ਇਹ ਬਣੇ ਤੋਂ ਪਤਾ ਲੱਗੂ ਜਗ੍ਹਾ ਜੀ ਇਹ ਜੀ ਜਗ੍ਹਾ ਕਾਫੀ ਹੈਗੀ ਇਹ ਨਗਰ ਨੇ ਕਹਿੰਦਾ ਜਿੰਨੀ ਵੀ ਜਗ੍ਹਾ ਲੋੜ ਹੋਈ ਉਹਦੀ ਲੋਟ ਮਾਰ ਤੋਂ ਵੇਟੀ ਜਾਊਗੀ ਵੀ ਜਿੰਨਾ ਵੀ ਹਾਂ ਇਹ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਦੇ ਆਗੂਆਂ ਨੇ ਵੀ ਇਹ ਗੱਲ ਕਹੀ ਹੈ ਤੇ ਸਾਰੇ ਨਗਰ ਨੇ ਵੀ ਗੱਲ ਕਹੀ ਹੈ ਸੰਸਕਾਰ ਦਾ ਕੋਈ ਸੁਨੇਹਾ ਆਇਆ ਤੁਹਾਨੂੰ ਤੁਹਾਡੀ ਜਥੇਬੰਦੀ ਵੱਲੋਂ ਕਿ ਕਦੋਂ ਸੰਸਕਾਰ ਹੋਣਾ ਹੈ ਸ਼ੁਭ ਕਰਨ ਦਾ ਨਹੀਂ ਹਜੇ ਕੋਈ ਸੁਨੇਹਾ ਨਹੀਂ ਆਇਆ ਹਜੇ ਗੱਲ ਅੜੀ ਖੜੀ ਹੈਗੀ ਜਿਹੜੀ ਐਫ ਆਈ ਆਰ ਹੈ ਉਹ ਨਹੀਂ ਕੱਟ ਰਹੇ ਗੇ ਉਹਦੇ ਤੇ ਗੱਲ ਅੜੀ ਵੀ ਹੈ ਕੀ ਲੱਗਦਾ ਤੁਹਾਨੂੰ ਐਫ ਆਈ ਆਰ ਕਿਉਂ ਨਹੀਂ ਕੀਤੀ ਜਾ ਰਹੀ ਲਗਭਗ 2 ਦਿਨ ਦਾ ਸਮਾਂ ਹੋ ਗਿਆ ਉਹੀ ਤਾਂ ਜੀ ਇੱਕ ਪਾਸੇ ਹੁਣ ਭਗਵੰਤ ਮਾਨ ਕਹਿੰਦੇ ਮੈਂ ਕਿਸਾਨਾਂ ਦੇ ਨਾਲ ਖੜਾਂਗਾ ਵੀ ਇਹਨਾਂ ਨੇ ਭੈਣਾਂ ਦਾ ਹੀ ਮੈਂ ਸਿਰ ਦਰਦੀ ਹੈਗਾ ਤੇ ਅੱਜ ਫਿਰ ਜੇ ਭੈਣਾਂ ਦਾ ਦਰਦੀ ਹੈ ਜਾਂ ਨਗਰ ਦੇ ਨਾਲ ਖੜਾ ਕਿਸਾਨਾਂ ਦੇ ਤੇ ਐਫ ਆਈ ਆਰ ਕਟਾਉਣੀ ਚਾਹੀਦੀ ਸੀ ਹੁਣ ਭਗਵੰਤ ਮਾਨ ਸਾਹਿਬ ਨੂੰ ਹਾਂਜੀ ਤੁਸੀਂ ਇਸੇ ਨਗਰ ਦੇ ਹੋ ਜੀ ਤੁਸੀਂ ਇਸੇ ਨਗਰ ਦੇ ਹੋ ਹਾਂਜੀ ਹਾਂਜੀ ਇਸੇ ਦੀ ਹਾਂਜੀ ਜਾਣਦੇ ਇਸ ਪਰਿਵਾਰ ਨੂੰ ਵਧੀਆ ਜਾਣਦੇ ਜਿਹੜਾ ਵਾ ਕੋਲਿਆ ਕੋਟ ਜੀ ਕੋਲਿਆ ਦੇ ਕੰਮ ਤਾਂ ਦੀ ਬਿੜੀ ਵੀ ਸੀਗੀ ਬੰਦੇ ਬਹੁਤ ਵਧੀਆ ਬੰਦੇ ਜੀ ਵਧੀ ਜਦ ਦਿੰਦੇ ਇਕੱਠੇ ਚਾਚੇ ਨਾਲ ਮਿਲ ਕੇ ਖੇਤੀ ਕਰਦੇ ਖੇਤੀ ਇਕੱਠੇ ਕਰਦੇ ਸੀਗੇ ਸਾਡੇ ਕੰਮ ਤਾਂ ਦੀ ਬਿੜੀ ਵੀ ਸੀ ਆ ਮੇਰੇ ਮੁੰਡੇ ਦੇ ਨਾਲ ਵੀ ਪੜਿਆ ਜੀ ਉਹ ਜੀ ਇਕੱਠੇ ਪੜੇ ਸੀ ਹਿੰਮਤੀ ਸੀ ਮਿਹਨਤੀ ਸੀ ਨੌਜਵਾਨ ਮਿਹਨਤੀ ਸੀ ਆ ਮਿਹਨਤੀ ਹਾਂ ਜੀ ਬਹੁਤ ਪਿੰਡ ਵਿੱਚ ਵੀ ਦੱਸਿਆ ਜਾ ਰਿਹਾ ਕਿ ਹਰ ਕੰਮ ਦੇ ਵਿੱਚ ਅੱਗੇ ਹੋ ਕੇ ਕੰਮ ਕਰਦਾ ਮਗ ਸੀ ਬੰਦਾ ਬਹੁਤ ਜੀ ਪੂਰਾ ਮਗ ਸੀ ਬੰਦਾ ਕੰਮ ਨੂੰ ਇਹੋ ਜੀ ਗੱਲ ਨਹੀਂ ਜੀ ਕਿਸੇ ਇੱਕ ਦੋ ਜਦੋਂ ਕੋ ਸਵੇਰ ਇਹ ਰੋਟੀ ਵੀ ਪਕਣਾਈ ਉਹਨੇ ਸਾਡਾ ਪਿੰਡ ਪਿੱਥੋ ਹੈ ਇਹ ਬੱਲੋ ਹੈਗਾ ਆ ਵੀ ਦੀ ਅੱਗੜ ਪਿੱਛੇ ਟਰਾਲੀਆਂ ਹੋ ਗਈਆਂ ਜੋ ਮੁੰਡੇ ਫੋਨ ਕਰੇ ਪਿੱਥੋ ਤੁਸੀਂ ਕਿਉਂ ਅਸੀਂ ਅੱਗੇ ਆ ਗਏ ਤੇ ਚੋ ਅਸੀਂ ਤੜਕੇ ਸੁਬਹ ਇਕੱਠੇ ਹੋਵਾਂਗੇ ਸੁਬਹ ਪਰ ਜੀ ਇਹਨੇ ਇੰਨੀ ਦੇ ਲਾ ਦਰੇਰੀ ਨਾਲ ਵੀ ਸੁਬਹ 7 ਵਜੇ ਰਹਿਣੇ ਪਰੌਠੇ ਪਕਾ ਕੇ ਸਾਡੇ ਕੋਲ ਉੱਪੜਦੇ ਕਰੇ ਇੰਨੀ ਸੋਚ ਸੀਗੀ ਤੇ ਜਿੱਦੇ ਇਹ ਪਰ ਘਟਨਾ ਵਾਪਰੀ 21 ਨੂੰ ਉਹ ਨਾਲ ਦੇ ਮੁੰਡੇ ਨੂੰ ਕਹੇ ਇਹ ਗੱਲ ਕਹੀ ਹੈ ਕਹਿੰਦੇ ਵੀ ਆਪਾਂ ਯਾਰ ਅੱਜ ਆਪਾਂ ਰੋਟੀ ਇਕੱਠੀ ਖਾਜੇ ਕੀ ਪਤਾ ਮੁੜ ਕੇ ਸਰਕਾਰ ਖਾਣ ਦੇਵੇ ਕਿ ਨਾ ਖਾਣ ਦੇਵੇ ਹਾਂਜੀ ਆਹ ਗੱਲ ਕਹੀ ਹੈ ਜੀ ਅੱਛਾ ਕਰਜ਼ਾ ਵੀ ਹੈਗਾ ਜ਼ਮੀਨ ਦੇ ਉੱਤੇ ਇਹ ਵੀ ਮੰਗ ਕੀਤੀ ਗਈ ਤੁਹਾਡੇ ਰੱਖੀ ਗਈ ਹੈ ਕੋਈ ਕਿ ਜਿਹੜਾ ਕਿਉਂਕਿ ਨੌਜਵਾਨ ਨਹੀਂ ਰਿਹਾ ਭੈਣਾਂ ਸਮਰੱਥ ਨਹੀਂ ਹੈਗੀਆਂ ਕਿ ਜ਼ਮੀਨ ਤੋਂ ਕਰਜ਼ਾ ਉਤਾਰ ਸਕਣ ਕਿ ਕਰਜ਼ਾ ਜਿਹੜਾ ਜ਼ਮੀਨ ਤੇ ਨੌਜਵਾਨ ਦੀ ਜ਼ਮੀਨ ਤੇ ਕਰਜ਼ਾ ਹੈ ਉਹ ਮਾਫ਼ ਕੀਤਾ ਜਾਵੇ ਸਰਕਾਰ ਵੱਲੋਂ ਨਹੀਂ ਜੀ ਮਾਫ਼ ਤਾਂ ਖੈਰ ਕਰਜ਼ਾ ਤਾਂ ਖੈਰ ਮਾਫ਼ ਹੋ ਜੂ ਕੋਈ ਚੱਕਰ ਨਹੀਂ ਕਰਜ਼ਾ ਤਾਂ ਸਾਡੇ ਕਿਸਾਨ ਹੀ ਮਾਫ਼ ਕਰ ਦੇਣਗੇ ਉਹਦਾ ਕੋਈ ਏਡੀ ਵੱਡੀ ਛੋਟੀ ਉਮਰ ਦੇ ਵਿੱਚ ਇਕੱਲਾ ਪੁੱਤ ਹੋਵੇ ਉਹੀ ਸ਼ਹੀਦ ਹੋ ਜੇ ਉਹਦਾ ਲੋਕ ਤਣਤ ਹੈ ਜੀ ਅੱਗੇ ਕਿਹੜਾ ਜਦੋਂ ਹੜ੍ਹ ਆ ਜਾਣਗੇ ਉਦੋਂ ਵੀ ਕਿਸਾਨਾਂ ਨੇ ਬਾਂਹ ਫੜੀਏ ਜਾ ਕੇ ਇਹ ਤਾਂ ਕਹਿੰਦਾ ਜੀ ਮੈਂ ਸਾਰਾ ਕੁਝ ਦੇਊਂਗਾ ਭਗਵੰਤ ਮਾਨ ਵੀ ਸਾਰਾ ਮੁਆਵਜ਼ਾ ਦੇਊਂਗਾ ਕੁਛ ਨਹੀਂ ਦਿੱਤਾ ਗਿਆ ਇਹ ਤਾਂ ਕਿਸਾਨਾਂ ਆਪ ਮਹਾਰੇ ਹੋ ਕੇ ਕਿਸਾਨ ਹੀ ਮਦਦ ਕਰ ਦੇਣਗੇ ਬਾਪੂ ਜੀ ਕੁਛ ਕਹਿਣਾ ਚਾਹੋਗੇ ਤੁਸੀਂ ਤਾਂ ਪਰਿਵਾਰ ਨੂੰ ਜਾਣਦੇ ਹੋਵੋਗੇ ਇਹਨਾਂ ਦੇ ਬਜ਼ੁਰਗਾਂ ਨੂੰ ਵੀ ਜਾਣਦੇ ਹੋਵੋਗੇ ਇਸ ਨੌਜਵਾਨ ਦੇ ਬਿਲਕੁਲ ਜੀ ਸਾਰੇ ਪਰਿਵਾਰ ਨੂੰ ਹੀ ਜਾਣਦੇ ਹਾਂ ਬਹੁਤ ਅਤੀ ਗਰੀਬ ਹੈ ਦੋ ਭੈਣਾਂ ਹੀ ਭੈਣਾਂ ਰਹਿ ਗਈਆਂ ਜਿਹੜਾ ਇੱਕ ਮਾਊ ਪੁੱਤ ਸੀ ਉਹ ਜਣੇ ਕਿ ਹੁਣ ਇਹ ਗੋਲੀ ਨਾਲ ਸ਼ਹੀਦ ਹੋ ਚੁੱਕਿਆ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਨਾ ਕਿ ਪੈਸਾ ਇਨਸਾਫ ਹੈ ਵੀ ਖੱਟਰ 'ਤੇ ਪਰਚਾ ਦਰਜ ਹੋਣਾ ਚਾਹੀਦਾ ਸਾਡੇ ਮੁਤਾਬਕ ਤਾਂ 302 ਦਾ ਪਰਚਾ ਗ੍ਰਹਿ ਮੰਤਰੀ ਅਨਿਲ ਵਿਜ 'ਤੇ ਹੋਣਾ ਚਾਹੀਦਾ ਬਿਲਕੁਲ ਕਿਸਾਨੀ ਝੰਡੇ ਲੈ ਕੇ ਇੱਥੇ ਖਲੋਤੇ ਹੋਏ ਨੇ ਜਗ੍ਹਾ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਿੰਦੇ ਹਾਂ ਕਿ ਤਿਆਰੀਆਂ ਕੀਤੀਆਂ ਜਾ ਰਹੀਆਂ ਜਿਹੜੇ ਟਰੈਕਟਰਾਂ ਦੇ ਨਾਲ ਇੱਥੇ ਮਿੱਟੀ ਪਾਈ ਜਾ ਰਹੀ ਹੈ ਕਿਰਾਇਆ ਮਾਰਿਆ ਜਾ ਰਿਹਾ ਉਹਨਾਂ ਦੇ ਉੱਤੇ ਵੀ ਕਿਸਾਨੀ ਝੰਡੇ ਲੱਗੇ ਆ ਕਿ ਕਿਉਂਕਿ ਨੌਜਵਾਨ ਮਿਹਨਤੀ ਸੀ ਜਿਸ ਤਰੀਕੇ ਨਾਲ ਦੱਸਿਆ ਕਿ 2-2.5 ਕਿੱਲੇ ਦੀ ਖੁਦ ਦੀ ਜ਼ਮੀਨ ਸੀ ਪਰ 15-16 ਕਿੱਲੇ ਵਾਹਣ ਠੇਕੇ ਤੇ ਲੈ ਕੇ ਵਾਹੁੰਦਾ ਸੀ ਇਹ ਤਮਾਮ ਤਸਵੀਰ ਜਿਹੜੀ ਆ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਨੌਜਵਾਨ ਜਿਹੜੇ ਨੇ ਉਹ ਸੇਵਾ ਕਰ ਰਹੇ ਨੇ ਬਾਈ ਜੀ ਕਰ ਰਹੇ ਹੋ ਸੇਵਾ ਸ਼ਹੀਦਾਂ ਬੁੱਤ ਲੱਗਣ ਜਾ ਰਹੇ ਹਾਂ ਹਾਂ ਬਾਈ ਕਿੱਥੋਂ ਲੈ ਕੇ ਆ ਰਹੇ ਮਿੱਟੀ ਖੇਤੋਂ ਲੈ ਕੇ ਲਾ ਰਹੇ ਆਪਣੇ ਖੇਤਾਂ ਚੋਂ ਲੈ ਕੇ ਹਾਂ ਬਾਈ ਸਾਰੀ ਨਿਸ਼ਕਾਮ ਸੇਵਾ ਚੱਲ ਰਹੀ ਫਿਲਹਾਲ ਹਾਂ ਹਾਂ ਬਾਈ ਹਾਂਜੀ ਮੈਂ ਦੇਖਦੇ ਹੋ ਨੌਜਵਾਨ ਨੂੰ ਜਾਣਦੇ ਹੋ ਤੁਸੀਂ ਹਾਂ ਹਾਂ ਬਾਈ ਆਪਣੇ ਨਾਲ ਹੀ ਰਹਿੰਦਾ ਸੀਗਾ ਕਿਤੇ ਕੰਮ ਕਰਨ ਦੇ ਵਿੱਚ ਬਹੁਤ ਹਿੰਮਤੀ ਸੀ ਨੌਜਵਾਨ 1500 ਕਿੱਲੇ ਠੇਕੇ ਤੇ ਆਪਣੇ ਚਾਚੇ ਨਾਲ ਲੈ ਕੇ ਵਾਉਂਦਾ ਹਾਂ ਹਾਂ ਬਾਈ ਸਾਡੇ ਨਾਲ ਵੀ ਕੰਮ ਧੰਦਾ ਕਰਾਉਂਦਾ ਹੀ ਰਹਿੰਦਾ ਸੀਗਾ ਹਿੰਮਤੀ ਸੀ ਮਿਹਨਤ ਵਾਲਾ ਮੁੰਡਾ ਸੀਗਾ ਹਾਂਜੀ ਕਿਵੇਂ ਲੱਗ ਰਿਹਾ ਕਿ ਉਹ ਜਿਹੜਾ ਨਾਲ ਰਹਿੰਦਾ ਸੀ ਉਹ ਨੌਜਵਾਨ ਹੁਣ ਹੈ ਹੀ ਨਹੀਂ ਆ ਹੁਣ ਕਦੇ ਦਿਖਣਾ ਹੀ ਨਹੀਂ ਤੁਹਾਨੂੰ ਤੁਹਾਡੇ ਨਾਲ ਕਦੇ ਕੰਮ ਹੀ ਨਹੀਂ ਕਰਾਉਣਾ ਉਹਨੇ ਉਹਦਾ ਬਹੁਤ ਦੁੱਖ ਹੋ ਰਿਹਾ ਬਾਈ ਬਹੁਤ ਦੁੱਖ ਹੋ ਰਿਹਾ ਉਹਦਾ ਸੇਵਾ ਤਾਂ ਬਿਲਕੁਲ ਇਹ ਤਸਵੀਰ ਜਿਹੜੀ ਆ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਕਿਰਾਇਆ ਮਾਰਿਆ ਜਾ ਰਿਹਾ ਇੱਥੇ ਸ਼ਹੀਦ ਦੇ ਨਾਂ ਦੇ ਉੱਤੇ ਬੁੱਤ ਲੱਗੇਗਾ ਸ਼ਹੀਦ ਦਾ ਬੁੱਤ ਲੱਗੇਗਾ ਸ਼ਹੀਦ ਦੇ ਨਾਂ ਦੇ ਉੱਤੇ ਪਾਰਕ ਆ ਉਹ ਬਣੇਗੀ ਤਾਂ ਪਿੰਡ ਵਾਲਿਆਂ ਨੇ ਕਿਹਾ ਕਿ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ ਸਰਕਾਰ ਵੀ ਫਿਲਹਾਲ ਕਹਿ ਰਹੀ ਹੈ ਕਿ ਅਸੀਂ ਪਰਿਵਾਰ ਦੇ ਨਾਲ ਆ ਇਹ ਸੇਵਾ ਹੁੰਦੀ ਤੁਸੀਂ ਦੇਖ ਰਹੇ ਹੋ ਆਪਣੇ ਅੱਖੀ ਕਿ ਉਹ ਟਰੈਕਟਰ ਕਿਰਾਇਆ ਮਾਰਿਆ ਜਾ ਰਿਹਾ ਹੈ ਨੌਜਵਾਨ ਸਿੱਧੂਪੁਰ ਜਥੇਬੰਦੀ ਦਾ ਜਗਜੀਤ ਸਿੰਘ ਡੱਲੇਵਾਲ ਹੋਣਾਂ ਦੀ ਜਥੇਬੰਦੀ ਦਾ ਮੈਂਬਰ ਸੀ ਉਹ ਨੌਜਵਾਨ ਤਾਂ ਉਹਦੀ ਪੂਰਾ ਕਤਲ ਹੋਇਆ ਨੌਜਵਾਨ ਦਾ ਇਹ ਦੇਖੋ ਹੁਣ ਉਸ ਪਿੰਡ ਦੇ ਵਿੱਚ ਉਸ ਨੌਜਵਾਨ ਦਾ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਰਵੱਈਆ ਹੋਵੇਗਾ ਕਿ ਉਹਦੇ ਨਾਂ ਦੇ ਉੱਤੇ ਪਿੰਡ ਵਾਸੀਆਂ ਨੇ ਸਹਿਮਤੀ ਨਾਲ ਜ਼ਮੀਨ ਦੇ ਦਿੱਤੀ ਤਾਂ ਹੁਣ ਉਸ ਥਾਂ ਦੇ ਉੱਤੇ ਬੁੱਤ ਲੱਗਣ ਜਾ ਰਿਹਾ ਹੈ ਉਸ ਥਾਂ ਦੇ ਉੱਤੇ ਪਾਰਕ ਬਣਨ ਜਾ ਰਿਹਾ ਹੈ ਇਹ ਤਮਾਮ ਤਸਵੀਰਾਂ ਜੇ ਤੁਹਾਨੂੰ ਸ਼ੁਭ ਕਰਨ ਦੇ ਪਿੰਡ ਤੋਂ ਦਿਖਾ ਰਹੇ ਹਾਂ ਕਿ ਕਿਸਾਨੀ ਅੰਦੋਲਨ ਦੇ ਦੌਰਾਨ ਨੌਜਵਾਨ ਦੇ ਗੋਲੀ ਲੱਗੀ ਇੱਥੇ ਧੌਣ ਦੇ ਪਿੱਛੇ ਗੋਲੀ ਲੱਗੀ ਜਿਸ ਦੌਰਾਨ ਉਸਦੀ ਮੌਤ ਹੋ ਗਈ ਪਰ
भावे कि सरकार वालों कहा जा रहा कि 1 करोड़ रुपया राशि देवे सरकारी नौकरी भैन दी जाएगी, पर किसान जथेबंदियां कह रही ने कि सानू ये तमाम चीज़ा जीडियाँ वो नहीं चाहिए, सानू इंसाफ चाहिए है, दोषियों से कार्रवाई चाहिए है कि दोषियों के उत्ते कार्रवाई की जाए। तो पिंड पूरा शुभ करन दे परिवार दे नाल खड़ा है, हर कोई व्यक्ति तारीफ कर रहा है उस नौजवान की कि पिता थोड़ा काम नहीं कर सकते सी, चाचे दे नाल मिल के सारा काम कर रहे ने, 15-16 किल्लियां की खेती जिहड़ी आ उह शुभ करन कर रहा सी चाचे नाल मिल के, जमीन के उत्ते करजा भी आ। किसान जथेबंदियों का यह भी कहना है कि जमीन के उत्ते करजा जिहड़ा वह भी असी उतार लवेंगे, खुद उतार लवेंगे जमीन के उत्ते करजा जिहड़ा, असी मिलजुल के वह सारा हल कर लवेंगे, पर शुभ करन दे जिहड़े कातल ने उन्हां उत्ते जिहड़ा परचा दर्ज जरूर होना चाहिए है। हुण शुभ करन का संस्कार कदों हुंदा है, शुभ करन का जिहड़ियां मंगां ने किसान जथेबंदी दीआं शुभ करन नूं लैके कि जिहड़ी जदों तक साडियां इह मंगां पूरियां नहीं हो जांदियां उदों तक असी संस्कार नहीं करांगे, वह मंगा कदों पूरियां होंदियां ने। पंजाब सरकार दे उत्ते भी सवाल खड़ा हुंदा है कि परचा दर्ज क्यों नहीं किया जा रहा, मर्डर होया है पंजाब की धरती ते होया है, उस मर्डर का परचा पहल दे आधार ते FIR फस्ट इंफॉर्मेशन रिपोर्ट जिहड़ी आ वह दर्ज क्यों नहीं की जा रही, जांच बाद हुंदी रहेगी, पर एक कतल होया है सरकारी कतल होया है, इहदा परचा दर्ज क्यों नहीं किया जा रहा। ये तस्वीरां शुभ करन दे पिंड दीआं ने कि जिथे हुण शुभ करन दा बोत लगेगा, उन्होंने कहा पिंड वासियां ने कि जमीन जिन्नी हैगी आ पंचायती जमीन का मता पाया गया है, तो जिन्नी जमीन के उत्ते चौण पार्क लगेगा बुत लगेगा, तो हुण शुभ करन दे संस्कार की भी इन्हों वालों भी वेट की जा रही है कि सरकार मंगा मन लवे तो उस नौजवान दे जी मृतक देह का संस्कार किया जा सके। फिलहाल इधर जाए तो कैमरामैन जगरूप अंतरप्रीत सिंह खहरा माई पंजाबी TV पिंड बलो। शहीद शुभ करन दे पिंड खड़े हाँ, तुहानू कली कली तस्वीर जिहड़ी आ पिंड तों दिखा रहे हैं कि किवें एक नौजवान का कतल हो जाता है, सरकारी कतल हो जाता है नौजवान का, सरकारी गोली लगती है किसानी संघर्ष के दौरान। तो हुण शहीद शुभ करन दा बुत लगन जा रहा है पिंड दे विच, किस जगह बुत लगेगा हले फिलहाल यह नहीं फाइनल होया कि संस्कार कदों किया जाएगा, क्योंकि जथेबंदियां कह रही ने कि जिन्नी देर तक FIR दर्ज नहीं होंगी उन्नी देर तक असी संस्कार नहीं करांगे। हालांकि भावें कि पंजाब सरकार ने कह दिता कि 1 करोड़ रुपया राशि देवांगे ना सरकारी नौकरी भैन दिती जाएगी, पर इत्थे हुण शहीद शुभ करन दा बुत लगेगा, यह तैयारियां चल रही ने, संस्कार भी इत्थे होगा, इत्थे बुत भी लगेगा, इत्थे पार्क बनन दी भी कहा जा रहा है। किसान जथेबंदियां साडे नाल ने तां उहनां नाल गल्लबात करदे आ। बापू जी इह किन्नी जगह जिथे बुत लगन जा रहा उस नौजवान दा? ਇਹ ਸਾਂਝੀ ਜਗ੍ਹਾ ਜੀ, ਪੰਚਾਇਤੀ ਜਗ੍ਹਾ ਅਤੇ ਇੱਥੇ 1.5 ਕਿੱਲਾ ਲਗਭਗ ਆ ਜੀ ਇਹ, ਅਤੇ ਉਹ ਜੋ ਥਾਂ ਦਿੱਤਾ ਗਿਆ ਜੀ, ਐਂ ਕਰਕੇ ਫਿਰ ਇੱਥੇ ਸ਼ਹੀਦ ਜਗ੍ਹਾ ਜਾਣਾ ਜੀ। ਪੰਚਾਇਤ ਵੱਲੋਂ ਮਤਾ ਪਾ ਲਿਆ ਗਿਆ ਜਗ੍ਹਾ ਦਿੱਤੀ ਗਈ? ਹਾਂ, ਸਾਰੀਆਂ ਕਮੇਟੀਆਂ ਸਾਰੀ ਪੰਚਾਇਤ ਨੇ ਜੀ, ਮਤਾ ਪਾ ਲਿਆ ਜੀ, ਇਕੱਠਾ ਕਰਕੇ ਵੀ ਇੱਥੇ ਬਣਾ ਦਿਓ ਜੀ। ਕਿਵੇਂ ਦੇਖਦੇ ਹੋ ਇਸ ਘਟਨਾ ਨੂੰ, ਕਿਵੇਂ ਦੇਖਦੇ ਹੋ ਜਿਹੜਾ ਨੌਜਵਾਨ ਦਾ ਕਤਲ ਕਹਿ ਸਕਦੇ ਕਤਲ ਹੋਇਆ? ਇਹ ਕਤਲ ਹੋਇਆ ਜੀ, ਗੋਲੀ ਮਾਰੀ ਮਗਰੋਂ। ਹਾਂਜੀ, ਕਿਵੇਂ ਦੇਖਦੇ ਹੋ ਇਸ ਘਟਨਾ ਨੂੰ, ਪੰਜਾਬ ਸਰਕਾਰ ਨੇ ਅਜੇ ਤੱਕ FIR ਦਰਜ ਨਹੀਂ ਕੀਤੀ? ਇਹ ਦੋਨੇ ਸਰਕਾਰਾਂ ਹੋਇਆ ਜੀ, ਨਾਇਕ ਰਲੀਆਂ ਹੋਈਆਂ ਜੀ, ਦੋਨੇ ਸਰਕਾਰਾਂ ਰਲੀਆਂ ਹੋਈਆਂ ਜੀ। 13 ਤਰੀਕ ਨੂੰ ਗਿਆ ਸੀਗਾ ਜੀ, ਅਤੇ ਸਾਨੂੰ ਤਾਂ ਉਹਦੇ ਫੋਨ ਆਇਆ ਜੀ, ਪਤਾ ਲੱਗਾ ਜੀ ਕਰਕੇ ਵੀ ਗੋਲੀ ਵੱਜੀ ਜੀ। ਅੱਛਾ, ਨੌਜਵਾਨ ਦਾ ਰਵੱਈਆ ਕਿਵੇਂ ਸੀ ਪਿੰਡ ਦੇ ਵਿੱਚ? ਵਧੀਆ ਸੀਗਾ ਜੀ, ਹਰੇਕ ਸਾਂਝੇ ਕੰਮ 'ਚ ਜਾਂਦਾ ਹੁੰਦਾ ਜੀ, ਕਿਸੇ ਵੀ ਪ੍ਰੋਗਰਾਮ ਹੁੰਦਾ ਕਿਸੇ ਦਾ ਕੋਈ ਉਹਨੂੰ ਵਿਰੋਧੀ ਨਹੀਂ ਸੀ, ਕੋਈ ਹੋਰ ਨਹੀਂ ਸੀਗਾ, ਸਾਰੇ ਪਿੰਡ 'ਚ ਵਧੀਆ ਕੰਮ ਕਰਦਾ ਸੀ। ਹਾਂਜੀ, ਨੌਜਵਾਨ ਤੁਸੀਂ ਆਜੋ, ਤੁਸੀਂ ਤਾਂ ਜਾਣਦੇ ਹੋ ਕਿ ਨਾਲ ਉਹਦੇ ਆਉਂਦੇ ਜਾਂਦੇ ਹੋਵੋਗੇ, ਕਿਵੇਂ ਦਾ ਰਵੱਈਆ ਸੀ ਤੁਹਾਡੇ ਨਾਲ, ਕਿਵੇਂ ਸੀ? ਮੈਂ ਉਹਨੂੰ ਬਹੁਤ ਟਾਈਮ ਪਹਿਲਾਂ ਮੈਂ ਆਪਣੇ ਪਿੰਡ ਦੇ ਵਿੱਚ ਨਗਰ ਕੀਰਤਨ ਸੀਗਾ, ਵੈਸੇ ਤਾਂ ਮੇਰੇ ਨਾਲ ਉਹਦੇ ਨਾਲ ਵਿਚਾਰ ਵਟਾਂ ਦਾ ਘੱਟ ਹੁੰਦਾ ਸੀਗਾ, ਪਰ ਜਦੋਂ ਕੋਈ ਵੀ ਸਾਂਝਾ ਕੰਮ ਹੁੰਦਾ ਸੀਗਾ ਨੌਜਵਾਨ ਉਹ ਅੱਗੇ ਹੁੰਦਾ ਸੀਗਾ, ਜਿਵੇਂ ਮੰਨ ਲਓ ਆਪਣੇ 4 ਸਾਹਿਬਜ਼ਾਦਿਆਂ ਲੰਗਰ ਲੱਗਦਾ ਹੁੰਦਾ ਉਹਦੇ 'ਚ ਵੀ ਉਹਨੇ ਅੱਗੇ ਜਾਣਾ, ਉੱਥੇ ਵੀ ਉਹਨੇ 7-8 ਦਿਨ ਪੂਰੀ ਸੇਵਾ ਨਿਭਾਈ ਹੈ, ਅਤੇ ਫਿਰ ਆਪਣੇ ਇੱਥੇ ਆਪਣੇ ਕੋਈ ਵੀ ਮੰਨ ਲਓ ਪਿੰਡ ਦਾ ਕੰਮ ਹੁੰਦਾ ਉੱਥੇ ਉਹਨੇ ਆਉਣਾ ਹੀ ਆਉਣਾ ਹੁੰਦਾ ਸੀਗਾ। ਪਹਿਲਾਂ ਵੀ ਦਿੱਲੀ 'ਚ ਜਦੋਂ ਜਾਂਦਾ ਹੁੰਦਾ ਸੀਗਾ ਜੀ, ਅਤੇ ਉਦੋਂ ਵੀ ਪੂਰਾ ਸੋਝਾ ਦਿੱਤਾ ਜੀ ਉਹਨੇ। ਸੰਸਕਾਰ ਇੱਥੇ ਹੋਵੇਗਾ ਔਰ ਕਿਉਂਕਿ ਸਾਹਮਣੇ ਸਿਵੇ ਨੇ ਤਾਂ ਇੱਥੇ ਸੰਸਕਾਰ ਜਿਹੜਾ ਸਾਂਝੀ ਜਗ੍ਹਾ 'ਤੇ ਹੋਵੇਗਾ? ਹਾਂਜੀ, ਇਹ ਸਾਂਝੀ ਜਗ੍ਹਾ 'ਚ ਹੋਊਗਾ ਜੀ। ਮੇਰਾ ਨਾਂ ਗੁਰਮੇਲ ਸਿੰਘ, ਪਿੰਡ ਪਿੱਥੋ ਸਾਡਾ, ਪਿੰਡ ਪਿੱਥੋ ਹੈਗਾ, ਪਰ ਅਸੀਂ ਕੱਲ੍ਹ ਹੀ ਮੰਗ ਕਰੀ ਸੀਗੀ, ਪਰ ਨਗਰ ਨੇ ਬਹੁਤ ਵੱਡਾ ਇਹ ਯੋਗਦਾਨ ਹੈਗਾ ਨਗਰ ਦਾ, ਜਿਹੜੇ ਸਾਰੇ ਕਲੱਬਾਂ ਨੇ ਸਾਰੇ ਨਗਰ ਨੇ ਮਤਾ ਪਾ ਕੇ ਅੱਜ, ਕਿਉਂ ਅਸੀਂ ਕੱਲ੍ਹ ਇਹ ਸੋਚਿਆ ਸੀਗਾ ਵੀ ਇਹ ਬਾਈ ਦਾ ਸੰਸਕਾਰ ਹੈ ਜਿਹੜਾ
दूजे संस्कार नाल नहीं होना चाहिए, इहदी जगह अड वक्खरी बननी चाहिए हैगी। नगर ने बहुत वधिया पराले नाल जगह जिहड़ी ये दित्ती हैगी, संस्कार इत्थे होऊगा जी। आने वाले दिनों पूरा वधिया पार्क बना के शहीदी दर्जा जिहड़ा सी उह इक मनाया जाऊगा। सरकार नूं इह मंग करदे आ वी शहीदी दर्जा जिहड़ा इहदा पूरा दित्ता जाए बई जी दा, क्योंकि वीर दा छोटी उम्र दे विच एक दो भैणां होण, मां मरी होवे छोटे जिहे हुंदे दी ते दादी ने पालिया सीगा जी। इहदा करके वी अज साडा बहुत दुख दी घड़ी है। ठीक है, अज भैणां दा भाई है ही नहीं गा, भैणां नूं हुण भी दुख है ते रहिंदी दुनिया तिकर जिद्दे भैणां ने रखड़ी बन्नी है उहदे बिलकुल वीर याद आऊगा वी साडा भरा हुंदा ਤਾਂ ਮੈਂ ਵੀ ਗੁੱਟ ਤੇ ਰੱਖੜੀ ਬੰਨਦੀ। ਜਥੇਬੰਦੀਆਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਸਾਨੂੰ ਪੈਸੇ ਮਨਜ਼ੂਰ ਨਹੀਂ, ਨੌਕਰੀ ਮਨਜ਼ੂਰ ਨਹੀਂ, ਸਾਨੂੰ ਤਾਂ ਇਨਸਾਫ ਚਾਹੀਦਾ ਹੈ, ਇਨਸਾਫ ਦਿੱਤਾ ਜਾਵੇ, ਪਰਚਾ ਦਰਜ ਕੀਤਾ ਜਾਵੇ ਜਿਹੜੇ ਵੀ ਇਸ ਕਤਲ ਲਈ ਦੋਸ਼ੀ ਨੇ। ਸਾਨੂੰ ਤਾਂ ਇਹਦਾ ਮੰਗ ਕਰਦੇ, ਸਾਨੂੰ ਪੈਸਿਆਂ ਦਾ ਲਾਲਚ ਨਹੀਂ ਗਾ, ਸਾਨੂੰ ਜਿਹੜੇ ਦੋਸ਼ੀ ਉਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ, ਖੱਟਰ ਸਰਕਾਰ ਤੇ ਪਰਚਾ ਦਰਜ ਹੋਣਾ ਚਾਹੀਦਾ ਹੈਗਾ ਜਿਹੜੇ ਚਲਾਈ ਹੈ ਗੋਲੀ, ਇਹਨੇ ਆਰਡਰ ਦਿੱਤਾ ਹੈਗਾ। ਹਾਂਜੀ। ਅੱਛਾ, ਹੋਰ ਜਿਹੜੀ ਰਾਸ਼ੀ ਆਵੇਗੀ ਇੱਥੋਂ ਉਹ ਵੀ ਇਕੱਠੀ ਕੀਤੀ ਜਾਵੇਗੀ ਜਿਹੜੀ ਬੁੱਤ ਲਗਾਉਣ ਵਾਸਤੇ ਜਾਂ ਪਾਰਕ ਵਾਸਤੇ ਜਾਂ ਪਿੰਡ ਦੀ ਕੋਈ ਗ੍ਰਾਂਟ ਜਿਹੜੀ ਪਿੰਡ ਵਾਸਤੇ ਕੋਈ ਗ੍ਰਾਂਟ ਆਵੇਗੀ ਉਹਦੇ ਵਿੱਚੋਂ ਖਰਚੀ ਜਾਵੇਗੀ? ਇਹ ਜਿਵੇਂ ਜਥੇਬੰਦੀਆਂ ਕਰਨਗੀਆਂ ਜੀ ਉਵੇਂ ਹੋਊਗਾ ਜੀ। ਹਾਂ, ਸਾਰੇ ਪਿੰਡ ਦੇ ਸਹਿਯੋਗ ਨਾਲ ਜਿਵੇਂ ਜਥੇਬੰਦੀਆਂ ਕਰਨਗੀਆਂ। ਫਿਰ ਦੱਸੋ ਕਿੰਨੀ ਜਗ੍ਹਾ ਦੇ ਵਿੱਚ ਸਾਰਾ ਕੁਛ ਬਣ ਰਿਹਾ? ਬਾਕੀ ਇਹ ਬਣੇ ਤੋਂ ਪਤਾ ਲੱਗੂ ਜਗ੍ਹਾ ਜੀ। ਇਹ ਜੀ ਜਗ੍ਹਾ ਕਾਫੀ ਹੈਗੀ, ਇਹ ਨਗਰ ਨੇ ਕਹਿੰਦਾ ਜਿੰਨੀ ਵੀ ਜਗ੍ਹਾ ਲੋੜ ਹੋਈ ਉਹਦੀ ਲੋੜ ਵਾਸਤੇ ਵੇਟੀ ਜਾਊਗੀ ਵੀ ਜਿੰਨਾ ਵੀ। ਹਾਂ, ਇਹ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਦੇ ਆਗੂਆਂ ਨੇ ਵੀ ਇਹੀ ਗੱਲ ਕਹੀ ਹੈ ਤੇ ਸਾਰੇ ਨਗਰ ਨੇ ਵੀ ਗੱਲ ਕਹੀ ਹੈ। ਸਰਕਾਰ ਦਾ ਕੋਈ ਸੁਨੇਹਾ ਆਇਆ ਤੁਹਾਨੂੰ ਤੁਹਾਡੀ ਜਥੇਬੰਦੀ ਵੱਲੋਂ ਕਿ ਕਦੋਂ ਸੰਸਕਾਰ ਹੋਣਾ ਹੈ ਸ਼ੁਭ ਕਰਨ ਦਾ? ਨਹੀਂ, ਹਜੇ ਕੋਈ ਸੁਨੇਹਾ ਨਹੀਂ ਆਇਆ, ਹਜੇ ਗੱਲ ਅੜੀ ਖੜੀ ਹੈਗੀ। ਜਿਹੜੀ ਐਫ ਆਈ ਆਰ ਹੈ ਉਹ ਨਹੀਂ ਕੱਟ ਰਹੇਗੇ, ਉਹਦੇ ਤੇ ਗੱਲ ਅੜੀ ਵੀ ਹੈ। ਤੁਹਾਨੂੰ ਐਫ ਆਈ ਆਰ ਕਿਉਂ ਨਹੀਂ ਕੀਤੀ ਜਾ ਰਹੀ? ਲਗਭਗ 2 ਦਿਨ ਦਾ ਸਮਾਂ ਹੋ ਗਿਆ। ਉਹੀ ਤਾਂ ਜੀ, ਇੱਕ ਪਾਸੇ ਹੁਣ ਭਗਵੰਤ ਮਾਨ ਕਹਿੰਦੇ ਮੈਂ ਕਿਸਾਨਾਂ ਦੇ ਨਾਲ ਖੜਾਂਗਾ ਵੀ ਇਹਨਾਂ ਨੇ ਭੈਣਾਂ ਦਾ ਹੀ ਮੈਂ ਸਿਰ ਦਰਦੀ ਹਾਂਗਾ, ਤੇ ਅੱਜ ਫਿਰ ਜੇ ਭੈਣਾਂ ਦਾ ਦਰਦੀ ਹੈ ਜਾਂ ਨਗਰ ਦੇ ਨਾਲ ਖੜਾ ਕਿਸਾਨਾਂ ਦੇ ਤੇ ਐਫ ਆਈ ਆਰ ਕਟਾਉਣੀ ਚਾਹੀਦੀ ਸੀ ਹੁਣ ਭਗਵੰਤ ਮਾਨ ਸਾਹਿਬ ਨੂੰ। ਮਾਤਾ ਪੂਰੀ ਹੋ ਗਈ ਸੀ, ਕਿਵੇਂ ਫਿਰ ਪਤਾ ਹੋਏਗਾ ਤੁਹਾਨੂੰ ਕਿਵੇਂ ਦਾਦੀ ਨੇ ਕਿਹੜੀਆਂ ਮੁਸ਼ਕਤਾਂ ਨਾਲ ਪਾਇਆ? ਘਰ ਵੀ ਦੇਖਿਆ ਸੀ, ਘਰ ਦੀ ਹਾਲਤ ਵੀ ਕੋਈ ਬਹੁਤੀ ਚੰਗੀ ਨਹੀਂ? ਨਹੀਂ, ਬਾਤੀ ਹੈ ਜੀ, ਤੁਸੀਂ ਦੇਖੀ ਜਗ੍ਹਾ ਜੀ, ਕੱਚਿਆਂ ਵਾਂਗੂ ਹੀ ਆ ਜੀ, ਕੋਈ ਕੋਠੀ ਕੋਈ ਟਾਈਪ ਤੇ ਹੈ ਨੀ ਕੋਈ ਜਗ੍ਹਾ ਜੀ। ਕਿਵੇਂ ਕਰਦਾ ਸੀ ਪਰਿਵਾਰ ਗੁਜ਼ਾਰਾ? ਖੇਤੀਬਾੜੀ ਸੀ ਮੁੱਖ? ਠੇਕੇ ਤੇ ਜੀ, 15-15 ਕਿੱਲੇ ਗੁਰੂ ਘਰ ਦਾ ਉਹਨਾਂ ਕੋਲੇ, ਚਾਚਾ ਵੀ ਦਿੰਦੇ ਇਕੱਠੇ, ਚਾਚੇ ਨਾਲ ਮਿਲ ਕੇ ਖੇਤੀ ਕਰਦੇ? ਖੇਤੀ ਇਕੱਠੇ ਕਰਦੇ ਸੀ, ਸਾਡੇ ਕੰਮ ਧੰਦੇ ਦੀ ਵਿੜੀ ਵੀ ਸੀ, ਮੇਰੇ ਮੁੰਡੇ ਦੇ ਨਾਲ ਵੀ ਪੜਿਆ ਜੀ ਉਹ ਜੀ, ਇਕੱਠੇ ਪੜੇ ਸੀ। ਹਿੰਮਤੀ ਸੀ, ਮਿਹਨਤੀ ਸੀ, ਨੌਜਵਾਨ ਮਿਹਨਤੀ ਸੀ? ਹਾਂ, ਮਿਹਨਤੀ ਸੀ, ਹਾਂ ਜੀ, ਬਹੁਤ। ਪਿੰਡ ਵਿੱਚ ਵੀ ਦੱਸਿਆ ਜਾ ਰਿਹਾ ਕਿ ਹਰ ਕੰਮ ਦੇ ਵਿੱਚ ਅੱਗੇ ਹੋ ਕੇ ਕੰਮ ਕਰਦਾ? ਮਗ ਸੀ ਬੰਦਾ ਬਹੁਤ ਜੀ, ਪੂਰਾ ਮਗ ਸੀ ਬੰਦਾ, ਕੰਮ ਨੂੰ ਇਹੋ ਜਿਹੀ ਗੱਲ ਨਹੀਂ ਜੀ ਕਿਸੇ ਇੱਕ ਦੋ। ਜਦੋਂ ਕੋਈ ਸੁਬਾਹ ਰੋਟੀ ਵੀ ਪਕਾਈ ਉਹਨੇ, ਸਾਡਾ ਪਿੰਡ ਪਿੱਥੋ ਹੈ, ਇਹ ਬੱਲੋ ਹੈਗਾ, ਆਪ ਦੀ ਅੱਗੜ ਪਿੱਛੇ ਟਰਾਲੀਆਂ ਹੋ ਗਈਆਂ, ਜੋ ਮੁੰਡੇ ਫੋਨ ਕਰਿਆ ਪਿੱਥੋ ਤੁਸੀਂ ਅਸੀਂ ਇਹ ਅੱਗੇ ਆ ਗਏ ਤੇ ਚੋ ਅਸੀਂ ਤੜਕੇ ਇੱਕ ਸੁਬਾਹ ਇਕੱਠੇ ਹੋਵਾਂਗੇ ਸੁਬਾਹ। ਪਰ ਜੀ ਇਹਨੇ ਇੰਨੀ ਦੇਲਾ ਦਰੇਰੀ ਨਾਲ ਵੀ ਸੁਬਾਹ 7 ਵਜੇ ਰਹਿਣੇ, ਪਰੌਠੇ ਪਕਾ ਕੇ ਸਾਡੇ ਕੋਲ ਉੱਪੜਦੇ ਕਰੇ, ਇੰਨੀ ਸੋਚ ਸੀਗੀ। ਤੇ ਜਿੱਦੇ ਇਹ ਪਰਸ ਘਟਨਾ ਵਾਪਰੀ 21 ਨੂੰ, ਉਹ ਨਾਲ ਦੇ ਮੁੰਡੇ ਨੂੰ ਕਹੇ ਇਹ ਗੱਲ ਕਹੀ ਹੈ, ਕਹਿੰਦੇ ਵੀ ਆਪਾਂ ਯਾਰ ਅੱਜ ਆਪਾਂ ਰੋਟੀ ਇਕੱਠੀ ਖਾਜੇ, ਕੀ ਪਤਾ ਮੁੜ ਕੇ ਸਰਕਾਰ ਖਾਣ ਦੇਵੇ ਕਿ ਨਾ ਖਾਣ ਦੇਵੇ। ਹਾਂਜੀ, ਆਹ ਗੱਲ ਕਹੀ ਹੈ ਜੀ। ਅੱਛਾ, ਕਰਜ਼ਾ ਵੀ ਹੈਗਾ ਜ਼ਮੀਨ ਦੇ ਉੱਤੇ, ਇਹ ਵੀ ਮੰਗ ਕੀਤੀ ਗਈ ਤੁਹਾਡੇ ਰੱਖੀ ਗਈ ਹੈ ਕੋਈ, ਕਿ ਜਿਹੜਾ ਕਿਉਂਕਿ ਨੌਜਵਾਨ ਨਹੀਂ ਰਿਹਾ, ਭੈਣਾਂ ਸਮਰੱਥ ਨਹੀਂ ਹੈਗੀਆਂ ਕਿ ਜ਼ਮੀਨ ਤੋਂ ਕਰਜ਼ਾ ਉਤਾਰ ਸਕਣ, ਕਿ ਕਰਜ਼ਾ ਜਿਹੜਾ ਜ਼ਮੀਨ ਤੇ ਨੌਜਵਾਨ ਦੀ ਜ਼ਮੀਨ ਤੇ ਕਰਜ਼ਾ ਹੈ ਉਹ ਮਾਫ ਕੀਤਾ ਜਾਵੇ ਸਰਕਾਰ ਵੱਲੋਂ? ਨਹੀਂ ਜੀ, ਮਾਫ ਤਾਂ ਖੈਰ ਕਰਜ਼ਾ ਤਾਂ ਖੈਰ ਮਾਫ ਹੋ ਜੂ, ਕੋਈ ਚੱਕਰ ਹੀ ਕਰਜ਼ਾ ਤਾਂ ਸਾਡੇ ਕਿਸਾਨ ਹੀ ਮਾਫ ਕਰ ਦੇਣਗੇ ਉਹਦਾ। ਕੋਈ ਏਡੀ ਵੱਡੀ ਛੋਟੀ ਉਮਰ ਦੇ ਵਿੱਚ ਇਕੱਲਾ ਪੁੱਤ ਹੋਵੇ ਉਹੀ ਸ਼ਹੀਦ ਹੋ ਜੇ, ਉਹਦਾ ਲੋਕ ਤਣਤ ਹੈ ਜੀ। ਅੱਗੇ ਕਹਿੰਦੇ ਜਦੋਂ ਹੜ ਆਏਗਾ ਉਦੋਂ ਵੀ ਕਿਸਾਨਾਂ ਨੇ ਬਾਂਹ ਫੜੀ ਜਾ ਕੇ, ਇਹ ਤਾਂ ਕਹਿੰਦੇ ਮੈਂ ਸਾਰਾ ਕੁਝ ਦੇਊਂਗਾ ਭਗਵੰਤ ਮਾਨ ਵੀ ਸਾਰਾ ਮੁਆਵਜ਼ਾ ਦੇਊਂਗਾ, ਕੁਛ ਨਹੀਂ ਦਿੱਤਾ ਗਿਆ। ਇਹ ਤਾਂ ਕਿਸਾਨਾਂ ਆਪ ਮਹਾਰੇ ਹੋ ਕੇ ਕਿਸਾਨ ਹੀ ਮਦਦ ਕਰ ਦੇਣਗੇ। ਬਾਪੂ ਜੀ ਕੁਛ ਕਹਿਣਾ ਚਾਹੋਗੇ? ਤੁਸੀਂ ਤਾਂ ਪਰਿਵਾਰ ਨੂੰ ਜਾਣਦੇ ਹੋਵੋਗੇ, ਇਹਨਾਂ ਦੇ ਬਜ਼ੁਰਗਾਂ ਨੂੰ ਵੀ ਜਾਣਦੇ ਹੋਵੋਗੇ ਇਸ ਨੌਜਵਾਨ ਦੇ। ਬਿਲਕੁਲ ਜੀ, ਸਾਰੇ ਪਰਿਵਾਰ ਨੂੰ ਹੀ ਜਾਣਦੇ ਹਾਂ, ਬਹੁਤ ਅਤੀ ਗਰੀਬ ਹੈ, ਦੋ ਭੈਣਾਂ ਹੀ ਭੈਣਾਂ ਰਹਿ ਗਈਆਂ, ਜਿਹੜਾ ਇੱਕ ਮਾਊ ਪੁੱਤ ਸੀ ਉਹ ਜਣੇ ਕਿ ਹੁਣ ਇਹ ਗੋਲੀ ਨਾਲ ਸ਼ਹੀਦ ਹੋ ਚੁੱਕਿਆ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਨਾ ਕਿ ਪੈਸਾ। ਇਨਸਾਫ ਹੈ ਵੀ ਖੱਟਰ ਤੇ ਪਰਚਾ ਦਰਜ ਹੋਣਾ ਚਾਹੀਦਾ, ਸਾਡੇ ਮੁਤਾਬਕ ਤਾਂ 302 ਦਾ ਪਰਚਾ ਗ੍ਰਹਿ ਮੰਤਰੀ ਅਨਿਲ ਵਿਜ ਤੇ ਹੋਣਾ ਚਾਹੀਦਾ। ਬਿਲਕੁਲ, ਕਿਸਾਨੀ ਝੰਡੇ ਲੈ ਕੇ ਇੱਥੇ ਖਲੋਤੇ ਹੋਏ ਨੇ, ਜਗ੍ਹਾ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਿੰਦੇ ਹਾਂ ਕਿ ਤਿਆਰੀਆਂ ਕੀਤੀਆਂ ਜਾ ਰਹੀਆਂ, ਜਿਹੜੇ ਟਰੈਕਟਰਾਂ ਦੇ ਨਾਲ ਇੱਥੇ ਮਿੱਟੀ ਪਾਈ ਜਾ ਰਹੀ ਹੈ, ਕਿਰਾਇਆ ਮਾਰਿਆ ਜਾ ਰਿਹਾ, ਉਹਨਾਂ ਦੇ ਉੱਤੇ ਵੀ ਕਿਸਾਨੀ ਝੰਡੇ ਲੱਗੇ ਆ ਕਿ ਕਿਉਂਕਿ ਨੌਜਵਾਨ ਮਿਹਨਤੀ ਸੀ। ਜਿਸ ਤਰੀਕੇ ਨਾਲ ਦੱਸਿਆ ਕਿ 2-2.5 ਕਿੱਲੇ ਦੀ ਖੁਦ ਦੀ ਜ਼ਮੀਨ ਸੀ, ਪਰ 15-16 ਕਿੱਲੇ ਵਾਹਣ ਠੇਕੇ ਤੇ ਲੈ ਕੇ ਵਾਹੁੰਦਾ ਸੀ।
ਇਹ ਤਮਾਮ ਤਸਵੀਰ ਜਿਹੜੀ ਆ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਨੌਜਵਾਨ ਜਿਹੜੇ ਨੇ ਉਹ ਸੇਵਾ ਕਰ ਰਹੇ ਨੇ। ਬਾਈ ਜੀ ਕਰ ਰਹੇ ਹੋ ਸੇਵਾ? ਸ਼ਹੀਦ ਦਾ ਬੁੱਤ ਲੱਗਣ ਜਾ ਰਿਹਾ? ਹਾਂ ਹਾਂ ਬਾਈ। ਕਿੱਥੋਂ ਲੈ ਕੇ ਰਹੇ? ਮਿੱਟੀ ਖੇਤੋਂ ਲੈ ਕੇ ਯਾਰ, ਆਪਣੇ ਖੇਤਾਂ ਚੋਂ ਲੈ ਕੇ। ਹਾਂ ਬਾਈ, ਸਾਰੀ ਨਿਸ਼ਕਾਮ ਸੇਵਾ ਚੱਲ ਰਹੀ ਫਿਲਹਾਲ। ਹਾਂ ਹਾਂ ਬਾਈ। ਹਾਂਜੀ, ਮੈਂ ਦੇਖਦੇ ਹੋ ਨੌਜਵਾਨ ਨੂੰ ਜਾਣਦੇ ਹੋ ਤੁਸੀਂ? ਹਾਂ ਹਾਂ ਬਾਈ, ਆਪਣੇ ਨਾਲ ਹੀ ਰਹਿੰਦਾ ਸੀਗਾ। ਕੰਮ ਕਰਨ ਦੇ ਵਿੱਚ ਬਹੁਤ ਹਿੰਮਤੀ ਸੀ ਨੌਜਵਾਨ, 1500 ਕਿੱਲੇ ਠੇਕੇ ਤੇ ਆਪਣੇ ਚਾਚੇ ਨਾਲ ਲੈ ਕੇ ਵਾਉਂਦਾ। ਹਾਂ ਹਾਂ ਬਾਈ, ਸਾਡੇ ਨਾਲ ਵੀ ਕੰਮ ਧੰਦਾ ਕਰਾਉਂਦਾ ਹੀ ਰਹਿੰਦਾ ਸੀਗਾ, ਹਿੰਮਤੀ ਸੀ, ਮਿਹਨਤ ਵਾਲਾ ਮੁੰਡਾ ਸੀਗਾ। ਹਾਂਜੀ, ਕਿਵੇਂ ਲੱਗ ਰਿਹਾ ਕਿ ਉਹ ਜਿਹੜਾ ਨਾਲ ਰਹਿੰਦਾ ਸੀ ਉਹ ਨੌਜਵਾਨ ਹੁਣ ਹੈ ਹੀ ਨਹੀਂ ਆ, ਹੁਣ ਕਦੇ ਦਿਖਣਾ ਹੀ ਨਹੀਂ ਤੁਹਾਨੂੰ, ਤੁਹਾਡੇ ਨਾਲ ਕਦੇ ਕੰਮ ਹੀ ਨਹੀਂ ਕਰਾਉਣਾ ਉਹਨੇ? ਉਹਦਾ ਬਹੁਤ ਦੁੱਖ ਹੋ ਰਿਹਾ ਬਾਈ, ਬਹੁਤ ਦੁੱਖ ਹੋ ਰਿਹਾ ਉਹਦਾ। ਸੇਵਾ ਤਾਂ ਬਿਲਕੁਲ, ਇਹ ਤਸਵੀਰ ਜਿਹੜੀ ਆ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਕਿਰਾਇਆ ਮਾਰਿਆ ਜਾ ਰਿਹਾ, ਇੱਥੇ ਸ਼ਹੀਦ ਦੇ ਨਾਂ ਦੇ ਉੱਤੇ ਬੁੱਤ ਲੱਗੇਗਾ, ਸ਼ਹੀਦ ਦਾ ਬੁੱਤ ਲੱਗੇਗਾ ਸ਼ਹੀਦ ਦੇ ਨਾਂ ਦੇ ਉੱਤੇ, ਪਾਰਕ ਆ ਉਹ ਬਣੇਗੀ। ਤਾਂ ਪਿੰਡ ਵਾਲਿਆਂ ਨੇ ਕਿਹਾ ਕਿ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ, ਸਰਕਾਰ ਵੀ ਫਿਲਹਾਲ ਕਹਿ ਰਹੀ ਹੈ ਕਿ ਅਸੀਂ ਪਰਿਵਾਰ ਦੇ ਨਾਲ ਆ। ਇਹ ਸੇਵਾ ਹੁੰਦੀ ਤੁਸੀਂ ਦੇਖ ਰਹੇ ਹੋ ਆਪਣੇ ਅੱਖੀ ਕਿ ਉਹ ਟਰੈਕਟਰ ਕਿਰਾਇਆ ਮਾਰਿਆ ਜਾ ਰਿਹਾ ਹੈ। ਨੌਜਵਾਨ ਸਿੱਧੂਪੁਰ ਜਥੇਬੰਦੀ ਦਾ, ਜਗਜੀਤ ਸਿੰਘ ਡੱਲੇਵਾਲ ਹੋਣਾਂ ਦੀ ਜਥੇਬੰਦੀ ਦਾ ਮੈਂਬਰ ਸੀ ਉਹ ਨੌਜਵਾਨ, ਤਾਂ ਉਹਦੀ ਪੂਰਾ ਕਤਲ ਹੋਇਆ ਨੌਜਵਾਨ ਦਾ। ਇਹ ਦੇਖੋ ਹੁਣ ਉਸ ਪਿੰਡ ਦੇ ਵਿੱਚ ਉਸ ਨੌਜਵਾਨ ਦਾ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਰਵੱਈਆ ਹੋਵੇਗਾ ਕਿ ਉਹਦੇ ਨਾਂ ਦੇ ਉੱਤੇ ਪਿੰਡ ਵਾਸੀਆਂ ਨੇ ਸਹਿਮਤੀ ਨਾਲ ਜ਼ਮੀਨ ਦੇ ਦਿੱਤੀ। ਤਾਂ ਹੁਣ ਉਸ ਥਾਂ ਦੇ ਉੱਤੇ ਬੁੱਤ ਲੱਗਣ ਜਾ ਰਿਹਾ ਹੈ, ਉਸ ਥਾਂ ਦੇ ਉੱਤੇ ਪਾਰਕ ਬਣਨ ਜਾ ਰਿਹਾ ਹੈ। ਇਹ ਤਮਾਮ ਤਸਵੀਰਾਂ ਜਿਹੜੀਆਂ ਤੁਹਾਨੂੰ ਸ਼ੁਭ ਕਰਨ ਦੇ ਪਿੰਡ ਤੋਂ ਦਿਖਾ ਰਹੇ ਹਾਂ ਕਿ ਕਿਸਾਨੀ ਅੰਦੋਲਨ ਦੇ ਦੌਰਾਨ ਨੌਜਵਾਨ ਦੇ ਗੋਲੀ ਲੱਗੀ, ਇੱਥੇ ਧੌਣ ਦੇ ਪਿੱਛੇ ਗੋਲੀ ਲੱਗੀ ਜਿਸ ਦੌਰਾਨ ਉਸਦੀ ਮੌਤ ਹੋ ਗਈ। ਪਰ ਭਾਵੇਂ ਕਿ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ 1 ਕਰੋੜ ਰੁਪਈਆ ਰਾਸ਼ੀ ਦੇਵਾਂਗੇ, ਸਰਕਾਰੀ ਨੌਕਰੀ ਭੈਣ ਨੂੰ ਦਿੱਤੀ ਜਾਵੇਗੀ, ਪਰ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਸਾਨੂੰ ਇਹ ਤਮਾਮ ਚੀਜ਼ਾਂ ਜਿਹੜੀਆਂ ਉਹ ਨਹੀਂ ਚਾਹੀਦੀਆਂ, ਸਾਨੂੰ ਇਨਸਾਫ਼ ਚਾਹੀਦਾ ਹੈ, ਦੋਸ਼ੀਆਂ 'ਤੇ ਕਾਰਵਾਈ ਚਾਹੀਦੀ ਹੈ ਕਿ ਦੋਸ਼ੀਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਤਾਂ ਪਿੰਡ ਪੂਰਾ ਸ਼ੁਭ ਕਰਨ ਦੇ ਪਰਿਵਾਰ ਦੇ ਨਾਲ ਖੜਾ ਹੈ, ਹਰ ਕੋਈ ਵਿਅਕਤੀ ਤਾਰੀਫ ਕਰ ਰਿਹਾ ਹੈ ਉਸ ਨੌਜਵਾਨ ਦੀ ਕਿ ਪਿਤਾ ਥੋੜ੍ਹਾ ਕੰਮ ਨਹੀਂ ਕਰ ਸਕਦੇ ਸੀ, ਤਾਂ ਚਾਚੇ ਦੇ ਨਾਲ ਮਿਲ ਕੇ ਸਾਰਾ ਕੰਮ ਕਰ ਰਹੇ ਨੇ, 1500-1600 ਕਿੱਲਿਆਂ ਦੀ ਖੇਤੀ ਜਿਹੜੀ ਆ ਉਹ ਸ਼ੁਭ ਕਰਨ ਕਰ ਰਿਹਾ ਸੀ ਚਾਚੇ ਨਾਲ ਮਿਲ ਕੇ, ਜ਼ਮੀਨ ਦੇ ਉੱਤੇ ਕਰਜ਼ਾ ਵੀ ਆ। ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਜ਼ਮੀਨ ਦੇ ਉੱਤੇ ਕਰਜ਼ਾ ਜਿਹੜਾ ਉਹ ਵੀ ਅਸੀਂ ਉਤਾਰ ਲਵਾਂਗੇ, ਖੁਦ ਉਤਾਰ ਲਵਾਂਗੇ, ਜ਼ਮੀਨ ਦੇ ਉੱਤੇ ਕਰਜ਼ਾ ਜਿਹੜਾ ਅਸੀਂ ਮਿਲ ਜੁਲ ਕੇ ਉਹ ਸਾਰਾ ਹੱਲ ਕਰ ਲਵਾਂਗੇ। ਪਰ ਸ਼ੁਭ ਕਰਨ ਦੇ ਜਿਹੜੇ ਕਾਤਲ ਨੇ ਉਹਨਾਂ ਦੇ ਉੱਤੇ ਜਿਹੜਾ ਪਰਚਾ ਦਰਜ ਜ਼ਰੂਰ ਹੋਣਾ ਚਾਹੀਦਾ ਹੈ। ਹੁਣ ਸ਼ੁਭ ਕਰਨ ਦਾ ਸੰਸਕਾਰ ਕਦੋਂ ਹੁੰਦਾ ਹੈ, ਸ਼ੁਭ ਕਰਨ ਦਾ ਜਿਹੜੀਆਂ ਮੰਗਾਂ ਨੇ ਕਿਸਾਨ ਜਥੇਬੰਦੀ ਦੀਆਂ ਸ਼ੁਭ ਕਰਨ ਨੂੰ ਲੈ ਕੇ ਜਦੋਂ ਤੱਕ ਸਾਡੀਆਂ ਇਹ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ ਉਦੋਂ ਤੱਕ ਅਸੀਂ ਸੰਸਕਾਰ ਨਹੀਂ ਕਰਾਂਗੇ, ਉਹ ਮੰਗਾਂ ਕਦੋਂ ਪੂਰੀਆਂ ਹੁੰਦੀਆਂ ਨੇ। ਪੰਜਾਬ ਸਰਕਾਰ ਦੇ ਉੱਤੇ ਵੀ ਸਵਾਲ ਖੜਾ ਹੁੰਦਾ ਹੈ ਕਿ ਪਰਚਾ ਦਰਜ ਕਿਉਂ ਨਹੀਂ ਕੀਤਾ ਜਾ ਰਿਹਾ, ਮਰਡਰ ਹੋਇਆ ਹੈ ਪੰਜਾਬ ਦੀ ਧਰਤੀ 'ਤੇ ਹੋਇਆ ਹੈ, ਉਸ ਮਰਡਰ ਦਾ ਪਰਚਾ ਪਹਿਲ ਦੇ ਆਧਾਰ 'ਤੇ FIR ਫਸਟ ਇਨਫੋਰਮੇਸ਼ਨ ਰਿਪੋਰਟ ਜਿਹੜੀ ਆ ਉਹ ਦਰਜ ਕਿਉਂ ਨਹੀਂ ਕੀਤੀ ਜਾ ਰਹੀ, ਜਾਂਚ ਬਾਅਦ ਵਿੱਚ ਹੁੰਦੀ ਰਹੇਗੀ, ਪਰ ਇੱਕ ਕਤਲ ਹੋਇਆ ਹੈ, ਸਰਕਾਰੀ ਕਤਲ ਹੋਇਆ ਹੈ, ਇਹਦਾ ਪਰਚਾ ਦਰਜ ਕਿਉਂ ਨਹੀਂ ਕੀਤਾ ਜਾ ਰਿਹਾ। ਅਤੇ ਤਸਵੀਰਾਂ ਸ਼ੁਭ ਕਰਨ ਦੇ ਪਿੰਡ ਦੀਆਂ ਨੇ ਕਿ ਜਿੱਥੇ ਹੁਣ ਸ਼ੁਭ ਕਰਨ ਦਾ ਬੁੱਤ ਲੱਗੇਗਾ। ਉਹਨਾਂ ਕਿਹਾ ਪਿੰਡ ਵਾਸੀਆਂ ਨੇ ਕਿ ਜ਼ਮੀਨ ਜਿੰਨੀ ਹੈਗੀ ਆ, ਪੰਚਾਇਤੀ ਜ਼ਮੀਨ ਦਾ ਮਤਾ ਪਾਇਆ ਗਿਆ ਹੈ, ਤਾਂ ਜਿੰਨੀ ਜ਼ਮੀਨ ਦੇ ਉੱਤੇ ਚੌਣ ਪਾਰਕ ਲੱਗੇਗਾ, ਬੁੱਤ ਲੱਗੇਗਾ, ਤਾਂ ਹੁਣ ਸ਼ੁਭ ਕਰਨ ਦੇ ਸੰਸਕਾਰ ਦੀ ਵੀ ਇਹਨਾਂ ਵੱਲੋਂ ਵੀ ਵੇਟ ਕੀਤੀ ਜਾ ਰਹੀ ਹੈ ਕਿ ਸਰਕਾਰ ਮੰਗਾਂ ਮੰਨ ਲਵੇ ਤਾਂ ਉਸ ਨੌਜਵਾਨ ਦੇ ਜੀ ਮ੍ਰਿਤਕ ਦੇਹ ਦਾ ਸੰਸਕਾਰ ਕੀਤਾ ਜਾ ਸਕੇ। ਫਿਲਹਾਲ ਇਹਦੇ ਇਜਾਜ਼ਤ ਹੈ ਕੈਮਰਾਮੈਨ ਜਗਰੂਪ ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, ਮਾਈ ਪੰਜਾਬੀ TV ਪਿੰਡ ਬੱਲੋ। ਸ਼ਹੀਦ ਸ਼ੁਭ ਕਰਨ ਦੇ ਪਿੰਡ ਖੜ੍ਹੇ ਹਾਂ, ਤੁਹਾਨੂੰ ਇਕੱਲੀ ਇਕੱਲੀ ਤਸਵੀਰ ਜਿਹੜੀ ਆ ਪਿੰਡ ਤੋਂ ਦਿਖਾ ਰਹੇ ਹਾਂ ਕਿ ਕਿਵੇਂ ਇੱਕ ਨੌਜਵਾਨ ਦਾ ਕਤਲ ਹੋ ਜਾਂਦਾ ਹੈ, ਸਰਕਾਰੀ ਕਤਲ ਹੋ ਜਾਂਦਾ ਹੈ ਨੌਜਵਾਨ ਦਾ, ਸਰਕਾਰੀ ਗੋਲੀ ਲੱਗਦੀ ਹੈ ਕਿਸਾਨੀ ਸੰਘਰਸ਼ ਦੇ ਦੌਰਾਨ। ਤਾਂ ਹੁਣ ਸ਼ਹੀਦ ਸ਼ੁਭ ਕਰਨ ਦਾ ਬੁੱਤ ਲੱਗਣ ਜਾ ਰਿਹਾ ਪਿੰਡ ਦੇ ਵਿੱਚ, ਕਿਸ ਜਗ੍ਹਾ ਬੁੱਤ ਲੱਗੇਗਾ ਹਾਲੇ ਫਿਲਹਾਲ ਇਹ ਨਹੀਂ ਫਾਈਨਲ ਹੋਇਆ ਕਿ ਸੰਸਕਾਰ ਕਦੋਂ ਕੀਤਾ ਜਾਵੇਗਾ, ਕਿਉਂਕਿ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਜਿੰਨੀ ਦੇਰ ਤੱਕ FIR ਦਰਜ ਨਹੀਂ ਹੁੰਦੀ ਉਨੀ ਦੇਰ ਤੱਕ ਅਸੀਂ ਸੰਸਕਾਰ ਨਹੀਂ ਕਰਾਂਗੇ। ਹਾਲਾਂਕਿ ਭਾਵੇਂ ਕਿ ਪੰਜਾਬ ਸਰਕਾਰ ਨੇ ਕਹਿ ਦਿੱਤਾ ਕਿ 1 ਕਰੋੜ ਰੁਪਈਆ ਰਾਸ਼ੀ ਦੇਵਾਂਗੇ, ਨਾਲ ਸਰਕਾਰੀ ਨੌਕਰੀ ਭੈਣ ਨੂੰ ਦਿੱਤੀ ਜਾਵੇਗੀ, ਪਰ ਇੱਥੇ ਹੁਣ ਸ਼ਹੀਦ ਸ਼ੁਭ ਕਰਨ ਦਾ ਬੁੱਤ ਲੱਗੇਗਾ। ਇਹ ਤਿਆਰੀਆਂ ਚੱਲ ਰਹੀਆਂ ਨੇ, ਸੰਸਕਾਰ ਵੀ ਇੱਥੇ ਹੋਵੇਗਾ, ਇੱਥੇ ਬੁੱਤ ਵੀ ਲੱਗੇਗਾ, ਇੱਥੇ ਪਾਰਕ ਬਣਨ ਦੀ ਵੀ ਕਿਹਾ ਜਾ ਰਿਹਾ। ਕਿਸਾਨ ਜਥੇਬੰਦੀਆਂ ਸਾਡੇ ਨਾਲ ਨੇ ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਇਹ ਕਿੰਨੀ ਜਗ੍ਹਾ ਜਿੱਥੇ ਬੁੱਤ ਲੱਗਣ ਜਾ ਰਿਹਾ ਉਸ ਨੌਜਵਾਨ ਦਾ?
ਇਹ ਸਾਂਝੀ ਜਗ੍ਹਾ ਜੀ, ਪੰਚਾਇਤੀ ਜਗ੍ਹਾ ਤੇ ਇੱਥੇ ਡੇਢ ਕਿੱਲਾ ਲਗਭਗ ਆ ਜੀ ਇਹ, ਤੇ ਉਹ ਜੋ ਥਾਂ ਦਿੱਤਾ ਗਿਆ ਜੀ ਐਂ ਕਰਕੇ ਫਿਰ ਇੱਥੇ ਸ਼ਹੀਦ ਜਗ੍ਹਾ ਜਮਣਾ ਜੀ। ਪੰਚਾਇਤ ਵੱਲੋਂ ਮਤਾ ਪਾ ਲਿਆ ਗਿਆ ਜਗ੍ਹਾ ਦਿੱਤੀ ਗਈ? ਹਾਂ, ਸਾਰੀਆਂ ਕਮੇਟੀਆਂ ਸਾਰੀ ਪੰਚਾਇਤ ਨੇ ਜੀ ਮਤਾ ਪਾ ਲਿਆ ਜੀ, ਇਕੱਠਾ ਕਰਕੇ ਵੀ ਇੱਥੇ ਬਣਾ ਦਿਓ ਜੀ। ਕਿਵੇਂ ਦੇਖਦੇ ਹੋ ਇਸ ਘਟਨਾ ਨੂੰ, ਕਿਵੇਂ ਦੇਖਦੇ ਹੋ ਜਿਹੜਾ ਨੌਜਵਾਨ ਦਾ ਕਤਲ ਕਹਿੰਦੇ ਕਤਲ ਹੋਇਆ? ਇਹ ਕਤਲ ਹੋਇਆ ਜੀ, ਗੋਲੀ ਮਾਰੀ ਮਗਰੋਂ। ਹਾਂਜੀ, ਕਿਵੇਂ ਦੇਖਦੇ ਹੋ ਇਸ ਘਟਨਾ ਨੂੰ? ਪੰਜਾਬ ਸਰਕਾਰ ਨੇ ਅਜੇ ਤੱਕ FIR ਦਰਜ ਨਹੀਂ ਕੀਤੀ। ਇਹ ਦੋਨੇ ਸਰਕਾਰਾਂ ਰਲੀਆਂ ਹੋਈਆਂ ਜੀ। 13 ਤਰੀਕ ਨੂੰ ਗਿਆ ਸੀਗਾ ਜੀ, ਤੇ ਸਾਨੂੰ ਤਾਂ ਉਹਦੇ ਫੋਨ ਆਇਆ ਜੀ, ਪਤਾ ਲੱਗਾ ਜੀ ਕਰਕੇ ਗੋਲੀ ਵੱਜੀ ਜੀ। ਨੌਜਵਾਨ ਦਾ ਰਵੱਈਆ ਕਿਵੇਂ ਸੀ ਪਿੰਡ ਦੇ ਵਿੱਚ? ਵਧੀਆ ਸੀਗਾ ਜੀ, ਹਰੇਕ ਸਾਂਝੇ ਕੰਮ 'ਚ ਜਾਂਦਾ ਹੁੰਦਾ ਜੀ, ਕਿਸੇ ਵੀ ਪ੍ਰੋਗਰਾਮ ਹੁੰਦਾ ਕਿਸੇ ਦਾ ਕੋਈ ਉਹਨੂੰ ਵਿਰੋਧੀ ਨਹੀਂ ਸੀ, ਕੋਈ ਹੋਰ ਨਹੀਂ ਸੀਗਾ, ਸਾਰੇ ਪਿੰਡ 'ਚ ਵਧੀਆ ਕੰਮ ਕਰਦਾ ਸੀ। ਹਾਂਜੀ, ਨੌਜਵਾਨ ਤੁਸੀਂ ਆ ਜਾਓ, ਤੁਸੀਂ ਤਾਂ ਜਾਣਦੇ ਹੋ ਕਿ ਨਾਲ ਉਹਦੇ ਆਉਂਦੇ ਜਾਂਦੇ ਹੋਵੋਗੇ, ਕਿਵੇਂ ਦਾ ਰਵੱਈਆ ਸੀ ਤੁਹਾਡੇ ਨਾਲ, ਕਿਵੇਂ ਸੀ? ਮੈਂ ਉਹਨੂੰ ਬਹੁਤ ਟਾਈਮ ਪਹਿਲਾਂ ਮੈਂ ਆਪਣੇ ਪਿੰਡ ਦੇ ਵਿੱਚ ਨਗਰ ਕੀਰਤਨ ਸੀਗਾ, ਵੈਸੇ ਤਾਂ ਮੇਰੇ ਨਾਲ ਉਹਦੇ ਨਾਲ ਵਿਚਾਰ ਵਟਾਂਦਰ ਦਾ ਘੱਟ ਹੁੰਦਾ ਸੀਗਾ, ਪਰ ਜਦੋਂ ਕੋਈ ਵੀ ਸਾਂਝਾ ਕੰਮ ਹੁੰਦਾ ਸੀਗਾ ਨੌਜਵਾਨ, ਉਹ ਅੱਗੇ ਹੁੰਦਾ ਸੀਗਾ। ਜਿਵੇਂ ਮੰਨ ਲਓ ਆਪਣੇ ਚਾਰ ਸਾਹਿਬਜ਼ਾਦਿਆਂ ਲੰਗਰ ਲੱਗਦਾ ਹੁੰਦਾ, ਉਹਦੇ 'ਚ ਵੀ ਉਹਨੇ ਅੱਗੇ ਜਾਣਾ, ਉੱਥੇ ਵੀ ਉਹਨੇ 7-8 ਦਿਨ ਪੂਰੀ ਸੇਵਾ ਨਿਭਾਈ ਹੈ, ਤੇ ਫਿਰ ਆਪਣੇ ਇੱਥੇ ਆਪਣੇ ਕੋਈ ਵੀ ਮੰਨ ਲਓ ਪਿੰਡ ਦਾ ਕੰਮ ਹੁੰਦਾ, ਉੱਥੇ ਉਹਨੇ ਆਉਣਾ ਹੀ ਆਉਣਾ ਹੁੰਦਾ ਸੀਗਾ। ਪਹਿਲਾਂ ਵੀ ਦਿੱਲੀ 'ਚ ਜਦੋਂ ਜਾਂਦਾ ਹੁੰਦਾ ਸੀਗਾ ਜੀ, ਤੇ ਉਦੋਂ ਵੀ ਪੂਰਾ ਸੋਝਾ ਦਿੱਤਾ ਜੀ ਉਹਨੇ। ਸੰਸਕਾਰ ਇੱਥੇ ਹੋਵੇਗਾ, ਕਿਉਂਕਿ ਸਾਹਮਣੇ ਸਿਵੇ ਨੇ, ਤੇ ਇੱਥੇ ਸੰਸਕਾਰ ਜਿਹੜਾ ਸਾਂਝੀ ਜਗ੍ਹਾ ਤੇ ਹੋਵੇਗਾ? ਹਾਂ ਜੀ, ਸਾਂਝੀ ਜਗ੍ਹਾ 'ਚ ਹੋਊਗਾ ਜੀ। ਮੇਰਾ ਨਾਂ ਗੁਰਮੇਲ ਸਿੰਘ, ਪਿੰਡ ਪਿੱਥੋ, ਸਾਡਾ ਪਿੰਡ ਪਿੱਥੋ ਹੈਗਾ, ਪਰ ਅਸੀਂ ਕੱਲ੍ਹ ਹੀ ਮੰਗ ਕਰੀ ਸੀਗੀ, ਪਰ ਨਗਰ ਨੇ ਬਹੁਤ ਵੱਡਾ ਇਹ ਯੋਗਦਾਨ ਹੈਗਾ ਨਗਰ ਦਾ, ਜਿਹੜੇ ਸਾਰੇ ਕਲੱਬਾਂ ਨੇ ਸਾਰੇ ਨਗਰ ਨੇ ਮਤਾ ਪਾ ਕੇ ਅੱਜ, ਕਿਉਂ ਅਸੀਂ ਕੱਲ੍ਹ ਇਹ ਸੋਚਿਆ ਸੀਗਾ ਵੀ ਇਹ ਬਾਈ ਦਾ ਸੰਸਕਾਰ ਹੈ ਜਿਹੜਾ ਦੂਜੇ ਸੰਸਕਾਰ ਨਾਲ ਨਹੀਂ ਹੋਣਾ ਚਾਹੀਦਾ, ਇਹਦੀ ਜਗ੍ਹਾ ਅੱਡ ਵੱਖਰੀ ਬਣਨੀ ਚਾਹੀਦੀ ਹੈਗੀ। ਨਗਰ ਨੇ ਬਹੁਤ ਵਧੀਆ ਪਰਾਲੇ ਨਾਲ ਇਹ ਜਗ੍ਹਾ ਜਿਹੜੀ ਇਹ ਦਿੱਤੀ ਹੈਗੀ, ਸੰਸਕਾਰ ਇੱਥੇ ਹੋਊਗਾ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਪੂਰਾ ਵਧੀਆ ਪਾਰਕ ਬਣਾ ਕੇ ਸ਼ਹੀਦੀ ਦਰਜਾ ਜਿਹੜਾ ਸੀ ਉਹ ਇੱਕ ਮਨਾਇਆ ਜਾਊਗਾ। ਸਰਕਾਰ ਨੂੰ ਇਹ ਮੰਗ ਕਰਦੇ ਹਾਂ ਵੀ ਸ਼ਹੀਦੀ ਦਰਜਾ ਜਿਹੜਾ ਇਹਦਾ ਪੂਰਾ ਦਿੱਤਾ ਜਾਵੇ ਬਾਈ ਜੀ ਦਾ, ਕਿਉਂ ਵੀਰ ਦਾ ਛੋਟੀ ਉਮਰ ਦੇ ਵਿੱਚ ਇੱਕ ਦੋ ਭੈਣਾਂ ਹੋਣ, ਮਾਂ ਮਰੀ ਹੋਵੇ ਛੋਟੇ ਜਿਹੇ ਹੁੰਦੇ ਦੀ, ਅਤੇ ਦਾਦੀ ਨੇ ਪਾਲਿਆ ਸੀਗਾ ਜੀ। ਉਹਦਾ ਕਰਕੇ ਵੀ ਅੱਜ ਸਾਡਾ ਬਹੁਤ ਦੁੱਖ ਦੀ ਘੜੀ ਹੈ। ਠੀਕ ਹੈ, ਅੱਜ ਭੈਣਾਂ ਦਾ ਭਾਈ ਹੈ ਹੀ ਨਹੀਂ ਗਾ, ਭੈਣਾਂ ਨੂੰ ਹੁਣ ਵੀ ਦੁੱਖ ਹੈ, ਅਤੇ ਰਹਿੰਦੀ ਦੁਨੀਆਂ ਤੱਕ ਜਿੱਥੇ ਭੈਣਾਂ ਨੇ ਰੱਖੜੀ ਬੰਨ੍ਹਣੀ ਹੈ ਉੱਥੇ ਬਿਲਕੁਲ ਉਹ ਵੀਰ ਯਾਦ ਆਊਗਾ ਵੀ ਸਾਡਾ ਭਰਾ ਹੁੰਦਾ ਤਾਂ ਮੈਂ ਵੀ ਗੁੱਟ 'ਤੇ ਰੱਖੜੀ ਬੰਨ੍ਹਦੀ। ਜਥੇਬੰਦੀਆਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਸਾਨੂੰ ਪੈਸੇ ਮਨਜ਼ੂਰ ਨਹੀਂ, ਨੌਕਰੀ ਮਨਜ਼ੂਰ ਨਹੀਂ, ਸਾਨੂੰ ਤਾਂ ਇਨਸਾਫ ਚਾਹੀਦਾ, ਇਹ ਇਨਸਾਫ ਦਿੱਤਾ ਜਾਵੇ, ਪਰਚਾ ਦਰਜ ਕੀਤਾ ਜਾਵੇ ਜਿਹੜੇ ਵੀ ਇਸ ਕਤਲ ਲਈ ਦੋਸ਼ੀ ਨੇ। ਸਾਨੂੰ ਤਾਂ ਇਹੀ ਤਾਂ ਮੰਗ ਕਰਦੇ, ਸਾਨੂੰ ਪੈਸਿਆਂ ਦਾ ਲਾਲਚ ਨਹੀਂ ਗਾ, ਸਾਨੂੰ ਜਿਹੜੇ ਦੋਸ਼ੀ ਉਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ, ਖੱਟਰ ਸਰਕਾਰ 'ਤੇ ਪਰਚਾ ਦਰਜ ਹੋਣਾ ਚਾਹੀਦਾ ਹੈਗਾ ਜਿਹੜੇ ਨੇ ਚਲਾਈ ਹੈ ਗੋਲੀ, ਇਹਨੇ ਆਰਡਰ ਦਿੱਤਾ ਹੈਗਾ। ਹਾਂਜੀ। ਅੱਛਾ, ਹੋਰ ਜਿਹੜੀ ਰਾਸ਼ੀ ਆਵੇਗੀ ਇੱਥੋਂ ਉਹ ਵੀ ਇਕੱਠੀ ਕੀਤੀ ਜਾਵੇਗੀ ਜਿਹੜੀ ਬੁੱਤ ਲਗਾਉਣ ਵਾਸਤੇ ਜਾਂ ਪਾਰਕ ਵਾਸਤੇ ਜਾਂ ਪਿੰਡ ਦੀ ਕੋਈ ਗ੍ਰਾਂਟ, ਜਿਹੜੀ ਪਿੰਡ ਵਾਸਤੇ ਕੋਈ ਗ੍ਰਾਂਟ ਆਵੇਗੀ ਉਹਦੇ ਵਿੱਚੋਂ ਖਰਚੀ ਜਾਵੇਗੀ? ਇਹ ਜਿਵੇਂ ਜਥੇਬੰਦੀਆਂ ਕਰਨਗੀਆਂ ਜੀ ਉਵੇਂ ਹੋਊਗਾ ਜੀ। ਹਾਂ, ਸਾਰੇ ਪਿੰਡ ਦੇ ਸਹਿਯੋਗ ਨਾਲ ਜਿਵੇਂ ਜਥੇਬੰਦੀਆਂ ਕਰਨਗੀਆਂ। ਫਿਰ ਦੱਸੋ ਕਿੰਨੀ ਜਗ੍ਹਾ ਦੇ ਵਿੱਚ ਸਾਰਾ ਕੁਝ ਬਣ ਰਿਹਾ? ਬਾਕੀ ਇਹ ਬਣੇ ਤੋਂ ਪਤਾ ਲੱਗੂ ਜਗ੍ਹਾ ਜੀ। ਇਹ ਜੀ ਜਗ੍ਹਾ ਕਾਫੀ ਹੈਗੀ, ਇਹ ਨਗਰ ਨੇ ਕਹਿੰਦਾ ਜਿੰਨੀ ਵੀ ਜਗ੍ਹਾ ਲੋੜ ਹੋਈ ਉਹਦੀ ਲੋਟ ਮਾਸ ਤੋਂ ਵੇਟੀ ਜਾਊਗੀ ਵੀ ਜਿੰਨਾ ਵੀ। ਹਾਂ, ਇਹ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਦੇ ਆਗੂਆਂ ਨੇ ਵੀ ਇਹ ਗੱਲ ਕਹੀ ਹੈ ਤੇ ਸਾਰੇ ਨਗਰ ਨੇ ਵੀ ਗੱਲ ਕਹੀ ਹੈ। ਸੰਸਕਾਰ ਦਾ ਕੋਈ ਸੁਨੇਹਾ ਆਇਆ ਤੁਹਾਨੂੰ ਤੁਹਾਡੀ ਜਥੇਬੰਦੀ ਵੱਲੋਂ ਕਿ ਕਦੋਂ ਸੰਸਕਾਰ ਹੋਣਾ ਹੈ ਸ਼ੁਭ ਕਰਨ ਦਾ? ਨਹੀਂ, ਹਜੇ ਕੋਈ ਸੁਨੇਹਾ ਨਹੀਂ ਆਇਆ, ਹਜੇ ਗੱਲ ਅੜੀ ਖੜੀ ਹੈਗੀ, ਜਿਹੜੀ FIR ਹੈ ਉਹ ਨਹੀਂ ਕੱਟ ਰਹੇਗੇ, ਉਹਦੇ ਤੇ ਗੱਲ ਅੜੀ ਵੀ ਹੈ। ਤੁਹਾਨੂੰ FIR ਕਿਉਂ ਨਹੀਂ ਕੀਤੀ ਜਾ ਰਹੀ? ਲਗਭਗ 2 ਦਿਨ ਦਾ ਸਮਾਂ ਹੋ ਗਿਆ। ਉਹੀ ਤਾਂ ਜੀ, ਇੱਕ ਪਾਸੇ ਹੁਣ ਭਗਵੰਤ ਮਾਨ ਕਹਿੰਦੇ ਮੈਂ ਕਿਸਾਨਾਂ ਦੇ ਨਾਲ ਖੜਾਂਗਾ ਵੀ ਇਹਨਾਂ ਨੇ ਭੈਣਾਂ ਦਾ ਹੀ ਮੈਂ ਸਿਰ ਦਰਦੀ ਹੈਗਾ, ਤੇ ਅੱਜ ਫਿਰ ਜੇ ਭੈਣਾਂ ਦਾ ਦਰਦੀ ਹੈ ਜਾਂ ਨਗਰ ਦੇ ਨਾਲ ਖੜਾ ਕਿਸਾਨਾਂ ਦੇ, ਤੇ FIR ਕਟਾਉਣੀ ਚਾਹੀਦੀ ਸੀ ਹੁਣ ਭਗਵੰਤ ਮਾਨ ਸਾਹਿਬ ਨੂੰ। ਹਾਂਜੀ, ਤੁਸੀਂ ਇਸੇ ਨਗਰ ਦੇ ਹੋ ਜੀ? ਤੁਸੀਂ ਇਸੇ ਨਗਰ ਦੇ ਹੋ? ਹਾਂਜੀ ਹਾਂਜੀ, ਇਸੇ ਦੀ ਜੀ। ਹਾਂਜੀ, ਜਾਣਦੇ ਇਸ ਪਰਿਵਾਰ ਨੂੰ? ਵਧੀਆ ਜਾਣਦੇ, ਜਿਹੜਾ ਕੋਲੇ ਕੋਟ ਜੀ, ਕੋਲੇ ਆਡਰ ਕੰਮ ਤਾਂ ਵਿੜੀ ਵੀ ਸੀਗੀ, ਬੰਦੇ ਬਹੁਤ ਵਧੀਆ ਬੰਦੇ ਜੀ। ਛੋਟੇ ਹੁੰਦੇ ਤੋਂ ਹੀ ਉਹਨਾਂ ਦੀ ਮਾਤਾ ਪੂਰੀ ਹੋ ਗਈ ਸੀ, ਕਿਵੇਂ ਫਿਰ ਪਤਾ ਹੋਏਗਾ ਤੁਹਾਨੂੰ ਕਿਵੇਂ ਦਾਦੀ ਨੇ ਕਿਹੜੀਆਂ ਮੁਸ਼ਕਤਾਂ ਨਾਲ ਪਾਲਿਆ? ਘਰ ਵੀ ਦੇਖਿਆ ਸੀ, ਘਰ ਦੀ ਹਾਲਤ ਵੀ ਕੋਈ ਬਹੁਤੀ ਚੰਗੀ ਨਹੀਂ? ਨਹੀਂ ਨਹੀਂ, ਬਾਤੀ ਹੈ ਜੀ, ਤੁਸੀਂ ਦੇਖੀ ਜਗ੍ਹਾ ਜੀ, ਕੱਚੇ ਵਾਂਗੂ ਹੀ ਆ ਜੀ, ਕੋਈ ਕੋਠੀ ਕੋਈ ਟਾਈਪ ਤਾਂ ਹੈ ਨਹੀਂ ਕੋਈ ਜਗ੍ਹਾ ਜੀ। ਕਿਵੇਂ ਕਰਦਾ ਸੀ ਪਰਿਵਾਰ ਗੁਜ਼ਾਰਾ? ਖੇਤੀਬਾੜੀ ਸੀ ਮੁੱਖ? ਠੇਕੇ ਤੇ ਜੀ, 15-15 ਕਿੱਲੇ ਗੁਰੂ ਘਰ ਦਾ ਉਹਨਾਂ ਕੋਲੇ, ਚਾਚਾ ਵੀ ਦਿੰਦੇ ਇਕੱਠੇ, ਚਾਚੇ ਨਾਲ ਮਿਲ ਕੇ ਖੇਤੀ ਕਰਦੇ? ਖੇਤੀ ਇਕੱਠੇ ਕਰਦੇ ਜੀ, ਸਾਡੇ ਕੰਮ ਧੰਦੇ ਵਿੜੀ ਵੀ ਸੀ, ਮੇਰੇ ਮੁੰਡੇ ਦੇ ਨਾਲ ਵੀ ਪੜਿਆ ਜੀ ਉਹ ਜੀ, ਇਕੱਠੇ ਪੜੇ ਸੀ। ਹਿੰਮਤੀ ਸੀ, ਮਿਹਨਤੀ ਸੀ ਨੌਜਵਾਨ? ਮਿਹਨਤੀ ਸੀ, ਮਿਹਨਤੀ ਸੀ, ਹਾਂ ਜੀ ਬਹੁਤ। ਪਿੰਡ ਵਿੱਚ ਵੀ ਦੱਸਿਆ ਜਾ ਰਿਹਾ ਕਿ ਹਰ ਕੰਮ ਦੇ ਵਿੱਚ ਅੱਗੇ ਹੋ ਕੇ ਕੰਮ ਕਰਦਾ? ਮਗ ਸੀ ਬੰਦਾ ਬਹੁਤ ਜੀ, ਪੂਰਾ ਮਗ ਸੀ ਬੰਦਾ, ਕੰਮ ਨੂੰ ਇਹੋ ਜਿਹੀ ਗੱਲ ਨਹੀਂ ਜੀ। ਜਦੋਂ ਕੋਈ ਸੁਬਾਹ ਰੋਟੀ ਵੀ ਪਕਾਈ ਉਹਨੇ, ਸਾਡਾ ਪਿੰਡ ਪਿੱਥੋਂ ਹੈ ਇਹ
ਆਪ ਜੀ ਦੀ ਅੱਗੜ ਪਿੱਛੇ ਟਰਾਲੀਆਂ ਹੋ ਗਈਆਂ ਜੋ ਮੁੰਡੇ ਫੋਨ ਕਰਿਆ ਪਿੱਥੋਂ ਤੁਸੀਂ ਕਿਹਾ ਅਸੀਂ ਇਹ ਅੱਗੇ ਆ ਗਏ ਤੇ ਚੋਣ ਸੀਗਾ ਤੜਕੇ ਸੁਬਹਾ ਇਕੱਠੇ ਹੋਵਾਂਗੇ ਸੁਬਹਾ ਪਰ ਜੀ ਇਹਨੇ ਇੰਨੀ ਦੇ ਲਾ ਦਰੇਜ ਨਾਲ ਵੀ ਸੁਬਹਾ 7 ਵਜੇ ਰਹਿਣੇ ਪਰੌਠੇ ਪਕਾ ਕੇ ਸਾਡੇ ਕੋਲ ਉੱਪੜਦੇ ਕਰੇ ਇੰਨੀ ਸੋਚ ਸੀਗੀ ਤੇ ਜਿੱਦੇ ਇਹ ਪਰਸ ਘਟਨਾ ਵਾਪਰੀ 21 ਨੂੰ ਉਹ ਨਾਲ ਦੇ ਮੁੰਡੇ ਨੂੰ ਕਹੇ ਇਹ ਗੱਲ ਕਹੀ ਹੈ ਕਹਿੰਦੇ ਵੀ ਆਪਾਂ ਯਾਰ ਅੱਜ ਆਪਾਂ ਰੋਟੀ ਇਕੱਠੀ ਖਾਜੇ ਕੀ ਪਤਾ ਮੁੜ ਕੇ ਸਰਕਾਰ ਖਾਣ ਦੇਵੇ ਕਿ ਨਾ ਖਾਣ ਦੇਵੇ ਹਾਂਜੀ ਆਹ ਗੱਲ ਕਹੀ ਹੈ ਜੀ ਅੱਛਾ ਕਰਜ਼ਾ ਵੀ ਹੈਗਾ ਜ਼ਮੀਨ ਦੇ ਉੱਤੇ ਇਹ ਵੀ ਮੰਗ ਕੀਤੀ ਗਈ ਤੁਹਾਡੇ ਰੱਖੀ ਗਈ ਹੈ ਕੋਈ ਕਿ ਜਿਹੜਾ ਕਿਉਂਕਿ ਨੌਜਵਾਨ ਨਹੀਂ ਰਿਹਾ ਭੈਣਾਂ ਸਮਰੱਥ ਨਹੀਂ ਹੈਗੀਆਂ ਕਿ ਜ਼ਮੀਨ ਤੋਂ ਕਰਜ਼ਾ ਉਤਾਰ ਸਕਣ ਕਿ ਕਰਜ਼ਾ ਜਿਹੜਾ ਜ਼ਮੀਨ ਤੇ ਨੌਜਵਾਨ ਦੀ ਜ਼ਮੀਨ ਤੇ ਕਰਜ਼ਾ ਹੈ ਉਹ ਮਾਫ਼ ਕੀਤਾ ਜਾਵੇ ਸਰਕਾਰ ਵੱਲੋਂ ਨਹੀਂ ਜੀ ਮਾਫ਼ ਤਾਂ ਖੈਰ ਕਰਜ਼ਾ ਤਾਂ ਖੈਰ ਮਾਫ਼ ਹੋ ਜੂ ਕੋਈ ਚੱਕਰ ਨਹੀਂ ਕਰਜ਼ਾ ਤਾਂ ਸਾਡੇ ਕਿਸਾਨ ਹੀ ਮਾਫ਼ ਕਰ ਦੇਣਗੇ ਉਹਦਾ ਕੋਈ ਐਡੀ ਵੱਡੀ ਛੋਟੀ ਉਮਰ ਦੇ ਵਿੱਚ ਇਕੱਲਾ ਪੁੱਤ ਹੋਵੇ ਉਹੀ ਸ਼ਹੀਦ ਹੋ ਜੇ ਉਹਦਾ ਲੋਕ ਤਣਤ ਹੈ ਜੀ ਅੱਗੇ ਜੋ ਹੜ ਆਏਗਾ ਉਦੋਂ ਵੀ ਕਿਸਾਨਾਂ ਨੇ ਬਾਂਹ ਫੜੀ ਜਾ ਕੇ ਇਹ ਤਾਂ ਕਹਿੰਦਾ ਮੈਂ ਸਾਰਾ ਕੁਛ ਦੇਊਂਗਾ ਭਗਵੰਤ ਮਾਨ ਵੀ ਸਾਰਾ ਮੁਆਵਜ਼ਾ ਦੇਊਂਗਾ ਕੁਛ ਨਹੀਂ ਦਿੱਤਾ ਗਿਆ ਇਹ ਤਾਂ ਕਿਸਾਨਾਂ ਆਪ ਮਹਾਰੇ ਹੋ ਕੇ ਕਿਸਾਨ ਹੀ ਮਦਦ ਕਰ ਦੇਣਗੇ ਬਾਪੂ ਜੀ ਕੁਛ ਕਹਿਣਾ ਚਾਹੋਗੇ ਤੁਸੀਂ ਤਾਂ ਪਰਿਵਾਰ ਨੂੰ ਜਾਣਦੇ ਹੋਵੋਗੇ ਇਹਨਾਂ ਦੇ ਬਜ਼ੁਰਗਾਂ ਨੂੰ ਵੀ ਜਾਣਦੇ ਹੋਵੋਗੇ ਇਸ ਨੌਜਵਾਨ ਦੇ ਬਿਲਕੁਲ ਜੀ ਸਾਰੇ ਪਰਿਵਾਰ ਨੂੰ ਹੀ ਜਾਣਦੇ ਆ ਬਹੁਤ ਅਤੀ ਗਰੀਬ ਹੈ ਦੋ ਭੈਣਾਂ ਹੀ ਭੈਣਾਂ ਰਹਿ ਗਈਆਂ ਜਿਹੜਾ ਇੱਕ ਮਾਊ ਪੁੱਤ ਸੀ ਉਹ ਜਣੇ ਕਿ ਹੁਣ ਇਹ ਗੋਲੀ ਨਾਲ ਸ਼ਹੀਦ ਹੋ ਚੁੱਕਿਆ ਇਹਨਾਂ ਨੂੰ ਇਨਸਾਫ਼ ਮਿਲਣਾ ਚਾਹੀਦਾ ਨਾ ਕਿ ਪੈਸਾ ਇਨਸਾਫ਼ ਹੈ ਵੀ ਖੱਟਰ 'ਤੇ ਪਰਚਾ ਦਰਜ ਹੋਣਾ ਚਾਹੀਦਾ ਸਾਡੇ ਮੁਤਾਬਕ ਤਾਂ 302 ਦਾ ਪਰਚਾ ਗ੍ਰਹਿ ਮੰਤਰੀ ਅਨਿਲ ਵਿਜ 'ਤੇ ਹੋਣਾ ਚਾਹੀਦਾ ਬਿਲਕੁਲ ਕਿਸਾਨੀ ਝੰਡੇ ਲੈ ਕੇ ਇੱਥੇ ਖਲੋਤੇ ਹੋਏ ਨੇ ਜਗ੍ਹਾ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਿੰਦੇ ਹਾਂ ਕਿ ਤਿਆਰੀਆਂ ਕੀਤੀਆਂ ਜਾ ਰਹੀਆਂ ਜਿਹੜੇ ਟਰੈਕਟਰਾਂ ਦੇ ਨਾਲ ਇੱਥੇ ਮਿੱਟੀ ਪਾਈ ਜਾ ਰਹੀ ਹੈ ਕਿਰਾਇਆ ਮਾਰਿਆ ਜਾ ਰਿਹਾ ਉਹਨਾਂ ਦੇ ਉੱਤੇ ਵੀ ਕਿਸਾਨੀ ਝੰਡੇ ਲੱਗੇ ਆ ਕਿਉਂਕਿ ਨੌਜਵਾਨ ਮਿਹਨਤੀ ਸੀ ਜਿਸ ਤਰੀਕੇ ਨਾਲ ਦੱਸਿਆ ਕਿ 2-2.5 ਕਿੱਲੇ ਦੀ ਖੁਦ ਦੀ ਜ਼ਮੀਨ ਸੀ ਪਰ 15-16 ਕਿੱਲੇ ਵਾਹਨ ਠੇਕੇ ਤੇ ਲੈ ਕੇ ਵਾਹੁੰਦਾ ਸੀ ਇਹ ਤਮਾਮ ਤਸਵੀਰ ਜਿਹੜੀ ਆ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਨੌਜਵਾਨ ਜਿਹੜੇ ਨੇ ਉਹ ਸੇਵਾ ਕਰ ਰਹੇ ਨੇ ਬਾਈ ਜੀ ਕਰ ਰਹੇ ਹੋ ਸੇਵਾ ਸ਼ਹੀਦਾਂ ਬੁੱਤ ਲੱਗਣ ਜਾ ਰਿਹਾ ਹਾਂ ਹਾਂ ਬਾਈ ਕਿੱਥੋਂ ਲੈ ਕੇ ਆ ਰਹੇ ਮਿੱਟੀ ਖੇਤੋਂ ਲੈ ਕੇ ਯਾਰ ਆਪਣੇ ਖੇਤਾਂ ਚੋਂ ਲੈ ਕੇ ਹਾਂ ਬਾਈ ਸਾਰੀ ਨਿਸ਼ਕਾਮ ਸੇਵਾ ਚੱਲ ਰਹੀ ਫਿਲਹਾਲ ਹਾਂ ਹਾਂ ਬਾਈ ਹਾਂਜੀ ਮੈਂ ਦੇਖਦੇ ਹੋ ਨੌਜਵਾਨ ਨੂੰ ਜਾਣਦੇ ਹੋ ਤੁਸੀਂ ਹਾਂ ਹਾਂ ਬਾਈ ਆਪਣੇ ਨਾਲ ਹੀ ਰਹਿੰਦਾ ਸੀਗਾ ਕਿਤੇ ਕੰਮ ਕਰਨ ਦੇ ਵਿੱਚ ਬਹੁਤ ਹਿੰਮਤੀ ਸੀ ਨੌਜਵਾਨ 1500 ਕਿੱਲੇ ਠੇਕੇ ਤੇ ਆਪਣੇ ਚਾਚੇ ਨਾਲ ਲੈ ਕੇ ਵਾਹੁੰਦਾ ਹਾਂ ਹਾਂ ਬਾਈ ਸਾਡੇ ਨਾਲ ਵੀ ਕੰਮ ਧੰਦਾ ਕਰਾਉਂਦਾ ਹੀ ਰਹਿੰਦਾ ਸੀਗਾ ਹਿੰਮਤੀ ਸੀ ਮਿਹਨਤ ਵਾਲਾ ਮੁੰਡਾ ਸੀਗਾ ਹਾਂਜੀ ਕਿਵੇਂ ਲੱਗ ਰਿਹਾ ਕਿ ਉਹ ਜਿਹੜਾ ਨਾਲ ਰਹਿੰਦਾ ਸੀ ਉਹ ਨੌਜਵਾਨ ਹੁਣ ਹੈ ਹੀ ਨਹੀਂ ਆ ਹੁਣ ਕਦੇ ਦਿਖਣਾ ਹੀ ਨਹੀਂ ਤੁਹਾਨੂੰ ਤੁਹਾਡੇ ਨਾਲ ਕਦੇ ਕੰਮ ਹੀ ਨਹੀਂ ਕਰਾਉਣਾ ਉਹਨੇ ਉਹਦਾ ਬਹੁਤ ਦੁੱਖ ਹੋ ਰਿਹਾ ਬਾਈ ਬਹੁਤ ਦੁੱਖ ਹੋ ਰਿਹਾ ਉਹਦਾ ਦੀ ਸੇਵਾ ਤਾਂ ਬਿਲਕੁਲ ਇਹ ਤਸਵੀਰ ਜਿਹੜੀ ਆ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਕਿਰਾਇਆ ਮਾਰਿਆ ਜਾ ਰਿਹਾ ਇੱਥੇ ਸ਼ਹੀਦ ਦੇ ਨਾਂ ਦੇ ਉੱਤੇ ਬੁੱਤ ਲੱਗੇਗਾ ਸ਼ਹੀਦ ਦਾ ਬੁੱਤ ਲੱਗੇਗਾ ਸ਼ਹੀਦ ਦੇ ਨਾਂ ਦੇ ਉੱਤੇ ਪਾਰਕ ਆ ਉਹ ਬਣੇਗੀ ਤਾਂ ਪਿੰਡ ਵਾਲਿਆਂ ਨੇ ਕਿਹਾ ਕਿ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ ਸਰਕਾਰ ਵੀ ਫਿਲਹਾਲ ਕਹਿ ਰਹੀ ਹੈ ਕਿ ਅਸੀਂ ਪਰਿਵਾਰ ਦੇ ਨਾਲ ਆ ਇਹ ਸੇਵਾ ਹੁੰਦੀ ਤੁਸੀਂ ਦੇਖ ਰਹੇ ਹੋ ਆਪਣੇ ਅੱਖੀ ਕਿ ਉਹ ਟਰੈਕਟਰ ਕਿਰਾਇਆ ਮਾਰਿਆ ਜਾ ਰਿਹਾ ਹੈ ਨੌਜਵਾਨ ਸਿੱਧੂਪੁਰ ਜਥੇਬੰਦੀ ਦਾ ਜਗਜੀਤ ਸਿੰਘ ਡੱਲੇਵਾਲ ਹੋਣਾਂ ਦੀ ਜਥੇਬੰਦੀ ਦਾ ਮੈਂਬਰ ਸੀ ਉਹ ਨੌਜਵਾਨ ਤਾਂ ਉਹਦੀ ਪੂਰਾ ਕਤਲ ਹੋਇਆ ਨੌਜਵਾਨ ਦਾ ਇਹ ਦੇਖੋ ਹੁਣ ਉਸ ਪਿੰਡ ਦੇ ਵਿੱਚ ਉਸ ਨੌਜਵਾਨ ਦਾ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਰਵੱਈਆ ਹੋਵੇਗਾ ਕਿ ਉਹਦੇ ਨਾਂ ਦੇ ਉੱਤੇ ਪਿੰਡ ਵਾਸੀਆਂ ਨੇ ਸਹਿਮਤੀ ਨਾਲ ਜ਼ਮੀਨ ਦੇ ਦਿੱਤੀ ਤਾਂ ਹੁਣ ਉਸ ਥਾਂ ਦੇ ਉੱਤੇ ਬੁੱਤ ਲੱਗਣ ਜਾ ਰਿਹਾ ਹੈ ਉਸ ਥਾਂ ਦੇ ਉੱਤੇ ਪਾਰਕ ਬਣਨ ਜਾ ਰਿਹਾ ਹੈ ਇਹ ਤਮਾਮ ਤਸਵੀਰਾਂ ਜੇ ਤੁਹਾਨੂੰ ਸ਼ੁਭ ਕਰਨ ਦੇ ਪਿੰਡ ਤੋਂ ਦਿਖਾ ਰਹੇ ਹਾਂ ਕਿ ਕਿਸਾਨੀ ਅੰਦੋਲਨ ਦੇ ਦੌਰਾਨ ਨੌਜਵਾਨ ਦੇ ਗੋਲੀ ਲੱਗੀ ਇੱਥੇ ਧੌਣ ਦੇ ਪਿੱਛੇ ਗੋਲੀ ਲੱਗੀ ਜਿਸ ਦੌਰਾਨ ਉਸਦੀ ਮੌਤ ਹੋ ਗਈ ਪਰ ਭਾਵੇਂ ਕਿ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ 1 ਕਰੋੜ ਰੁਪਈਆ ਰਾਸ਼ੀ ਦੇਵਾਂਗੇ ਸਰਕਾਰੀ ਨੌਕਰੀ ਭੈਣ ਨੂੰ ਦਿੱਤੀ ਜਾਵੇਗੀ ਪਰ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਸਾਨੂੰ ਇਹ ਤਮਾਮ ਚੀਜ਼ਾਂ ਜਿਹੜੀਆਂ ਉਹ ਨਹੀਂ ਚਾਹੀਦੀਆਂ ਸਾਨੂੰ ਇਨਸਾਫ ਚਾਹੀਦਾ ਹੈ ਦੋਸ਼ੀਆਂ 'ਤੇ ਕਾਰਵਾਈ ਚਾਹੀਦੀ ਹੈ ਕਿ ਦੋਸ਼ੀਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਤਾਂ ਪਿੰਡ ਪੂਰਾ ਸ਼ੁਭ ਕਰਨ ਦੇ ਪਰਿਵਾਰ ਦੇ ਨਾਲ ਖੜਾ ਹੈ ਹਰ ਕੋਈ ਵਿਅਕਤੀ ਤਾਰੀਫ ਕਰ ਰਿਹਾ ਹੈ ਉਸ ਨੌਜਵਾਨ ਦੀ ਕਿ ਪਿਤਾ ਥੋੜ੍ਹਾ ਕੰਮ ਨਹੀਂ ਕਰ ਸਕਦੇ ਸੀ ਤਾਂ ਚਾਚੇ ਦੇ ਨਾਲ ਮਿਲ ਕੇ ਸਾਰਾ ਕੰਮ ਕਰ ਰਹੇ ਨੇ 15-16 ਕਿੱਲਿਆਂ ਦੀ ਖੇਤੀ ਜਿਹੜੀ ਆ ਉਹ ਸ਼ੁਭ ਕਰਨ ਕਰ ਰਿਹਾ ਸੀ ਚਾਚੇ ਨਾਲ ਮਿਲ ਕੇ ਜ਼ਮੀਨ ਦੇ ਉੱਤੇ ਕਰਜ਼ਾ ਵੀ ਆ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਜ਼ਮੀਨ ਦੇ ਉੱਤੇ ਕਰਜ਼ਾ ਜਿਹੜਾ ਉਹ ਵੀ ਅਸੀਂ ਉਤਾਰ ਲਵਾਂਗੇ ਖੁਦ ਉਤਾਰ ਲਵਾਂਗੇ ਜ਼ਮੀਨ ਦੇ ਉੱਤੇ ਕਰਜ਼ਾ ਜਿਹੜਾ ਅਸੀਂ ਮਿਲ ਜੁਲ ਕੇ ਉਹ ਸਾਰਾ ਹੱਲ ਕਰ ਲਵਾਂਗੇ ਪਰ ਸ਼ੁਭ ਕਰਨ ਦੇ ਜਿਹੜੇ ਕਾਤਲ ਨੇ ਉਹਨਾਂ ਦੇ ਉੱਤੇ ਜਿਹੜਾ ਪਰਚਾ ਦਰਜ ਜ਼ਰੂਰ ਹੋਣਾ ਚਾਹੀਦਾ ਹੈ ਹੁਣ ਸ਼ੁਭ ਕਰਨ ਦਾ ਸੰਸਕਾਰ ਕਦੋਂ ਹੁੰਦਾ ਹੈ ਸ਼ੁਭ ਕਰਨ ਦਾ ਜਿਹੜੀਆਂ ਮੰਗਾਂ ਨੇ ਕਿਸਾਨ ਜਥੇਬੰਦੀ ਦੀਆਂ ਸ਼ੁਭ ਕਰਨ ਨੂੰ ਲੈ ਕੇ ਕਿ ਜਦੋਂ ਤੱਕ ਸਾਡੀਆਂ ਇਹ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ ਉਦੋਂ ਤੱਕ ਅਸੀਂ ਸੰਸਕਾਰ ਨਹੀਂ ਕਰਾਂਗੇ ਉਹ ਮੰਗਾਂ ਕਦੋਂ ਪੂਰੀਆਂ ਹੁੰਦੀਆਂ ਨੇ
ਪੰਜਾਬ ਸਰਕਾਰ ਦੇ ਉੱਤੇ ਵੀ ਸਵਾਲ ਖੜਾ ਹੁੰਦਾ ਹੈ ਕਿ ਪਰਚਾ ਦਰਜ ਕਿਉਂ ਨਹੀਂ ਕੀਤਾ ਜਾ ਰਿਹਾ। ਮਰਡਰ ਹੋਇਆ ਹੈ ਪੰਜਾਬ ਦੀ ਧਰਤੀ ਤੇ ਹੋਇਆ ਹੈ, ਉਸ ਮਰਡਰ ਦਾ ਪਰਚਾ ਪਹਿਲ ਦੇ ਆਧਾਰ ਤੇ FIR ਫਸਟ ਇਨਫੋਰਮੇਸ਼ਨ ਰਿਪੋਰਟ ਜਿਹੜੀ ਆ ਉਹ ਦਰਜ ਕਿਉਂ ਨਹੀਂ ਕੀਤੀ ਜਾ ਰਹੀ, ਜਾਂਚ ਬਾਅਦ ਵਿੱਚ ਹੁੰਦੀ ਰਹੇਗੀ। ਪਰ ਇੱਕ ਕਤਲ ਹੋਇਆ ਹੈ, ਸਰਕਾਰੀ ਕਤਲ ਹੋਇਆ ਹੈ, ਇਹਦਾ ਪਰਚਾ ਦਰਜ ਕਿਉਂ ਨਹੀਂ ਕੀਤਾ ਜਾ ਰਿਹਾ। ਇਹ ਤਸਵੀਰਾਂ ਸ਼ੁਭ ਕਰਨ ਦੇ ਪਿੰਡ ਦੀਆਂ ਨੇ ਕਿ ਜਿੱਥੇ ਹੁਣ ਸ਼ੁਭ ਕਰਨ ਦਾ ਬੁੱਤ ਲੱਗੇਗਾ। ਉਹਨਾਂ ਕਿਹਾ ਪਿੰਡ ਵਾਸੀਆਂ ਨੇ ਕਿ ਜ਼ਮੀਨ ਜਿੰਨੀ ਹੈਗੀ ਆ, ਪੰਚਾਇਤੀ ਜ਼ਮੀਨ ਦਾ ਮਤਾ ਪਾਇਆ ਗਿਆ ਹੈ, ਤਾਂ ਜਿੰਨੀ ਜ਼ਮੀਨ ਦੇ ਉੱਤੇ ਚੋਣ ਪਾਰਕ ਲੱਗੇਗਾ, ਬੁੱਤ ਲੱਗੇਗਾ, ਤਾਂ ਹੁਣ ਸ਼ੁਭ ਕਰਨ ਦੇ ਸੰਸਕਾਰ ਦੀ ਵੀ ਇਹਨਾਂ ਵੱਲੋਂ ਵੀ ਵੇਟ ਕੀਤੀ ਜਾ ਰਹੀ ਹੈ ਕਿ ਸਰਕਾਰ ਮੰਗਾਂ ਮੰਨ ਲਵੇ ਤਾਂ ਉਸ ਨੌਜਵਾਨ ਦੇ ਜੀ ਮ੍ਰਿਤਕ ਦੇਹ ਦਾ ਸੰਸਕਾਰ ਕੀਤਾ ਜਾ ਸਕੇ। ਫਿਲਹਾਲ ਇਹਦੇ ਇਜਾਜ਼ਤ ਤੇ ਕੈਮਰਾਮੈਨ ਜਗਰੂਪ ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, ਮਾਈ ਪੰਜਾਬੀ TV ਪਿੰਡ ਬੱਲੋ।